ਗੁਰੂ ਪਿਆਰਿਓ, ਇੱਕ ਵਾਰੀ ਫਿਰ ਫਤਿਹ ਦੀ ਸਾਂਝ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੇ ਕਿਰਪਾ ਕੀਤੀ ਕਿ ਸਾਨੂੰ ਇਕੱਠੇ ਹੋ ਕੇ ਬੈਠਣ ਦਾ ਸੁਭਾਗ ਪ੍ਰਾਪਤ ਹੋ ਰਿਹਾ। ਮੇਰੇ ਤੋਂ ਪਹਿਲਾਂ ਸਿੱਖ ਸਭਾ ਦੇਖਿਆ ਕਾ ਭਾਉ ਗੁਰਮੁਖ ਸੁਣਨਾ ਸਾਚਾ ਨਾਉ, ਸਿੱਖ ਜੀਵਨ ਜਾਂਚ ਦੇ ਸੰਬੰਧ ਵਿੱਚ ਗੱਲ ਕੀਤੀ ਗਈ। ਉਸ ਤੋਂ ਬਾਅਦ ਇਤ ਮਾਰਗ ਚੱਲੇ ਭਾਈ ਅੜੇ ਗੁਰ ਕਹੇ ਸੋ ਕਾਰ ਕਮਾਏ ਜੀਓ, ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਭਾਉ ਜੀਓ, ਤੂੰ ਪਾਵੇ ਹਰ ਦਰਸਾਵੜਾ ਨੇ ਲੱਗਿਆ ਤੱਤੀ ਭਾਉ ਜੀਓ, ਸਿੱਖ ਰਹਿਤ ਮਰਜ਼ਾਦਾ ਦੀ ਗੱਲ ਕੀਤੀ ਗਈ ਹੈ। ਦਾਸ ਨੂੰ ਜੋ ਵਿਸ਼ਾ ਦਿੱਤਾ ਗਿਆ ਹੈ, ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ, ਮੁੱਖ ਉਜਲ ਸਦਾ ਸੁਖੀ ਨਾਨਕ ਸਿਮਰ ਦੇਕ, ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਹਿਤਕ ਪੱਖ, ਸੰਗੀਤਕ ਪੱਖ, ਕਾਵਿਕ ਪੱਖ, ਰਸ ਪੱਖ ਤੁਹਾਡੇ ਨਾਲ ਸਾਂਝੀ ਕਰਾਂ। ਜਦੋਂ ਅਸੀਂ ਭਗਤੀ ਲਹਿਰ ਨੂੰ ਪੜ੍ਹਦੇ ਹਾਂ ਤਾਂ ਭਗਤੀ ਲਹਿਰ ਦੇ ਵਿੱਚ ਜੋ ਉਹਨਾਂ ਨੇ ਵਿਚਾਰ ਪੇਸ਼ ਕੀਤੇ ਨੇ ਉਸ ਵੇਲੇ ਦੇ ਸਾਹਿਤ ਦੇ ਮੁਤਾਬਕ, ਬੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ, ਟੁਕਦਮ ਕਰਾਰੀ ਜੋ ਕਰੇ ਹਾਜ਼ਰ ਹਜ਼ੂਰ ਖਦਾਏ। ਜਿਹੜਾ ਸਾਹਿਤ ਹੈ ਉਹ ਵਧਾ ਚੜ੍ਹਾ ਕੇ ਗੱਲਾਂ ਕਰਨ ਵਾਲਾ, ਔਰ ਬੇਦ ਕੀ ਪੁੱਤਰੀ ਸਿਮਰਤ ਭਾਈ ਸੰਕਲ ਜੇਵਰੀ ਲਹਿ ਆਈ, ਲੋਕਾਂ ਨੂੰ ਬੰਧਨਾਂ ਦੇ ਵਿੱਚ ਪਾਉਣ ਵਾਲਾ ਲਿਟਰੇਚਰ ਜਾਂ ਸਾਹਿਤ ਉਸ ਵੇਲੇ ਕਾਇਮ ਹੈ। ਮਨੁ ਸਿਮਰਤੀ ਵੇਦਾਂਤ ਸਾਰਾ ਕੁਝ ਸਾਹਿਤ ਦੇ ਰੂਪ ਵਿੱਚ ਹੈ। ਜਦੋਂ ਅਸੀਂ ਭਗਤੀ ਕਾਲ ਤੋਂ ਬਾਅਦ ਗੁਰੂ ਨਾਨਕ ਕਾਲ 'ਚ ਆਉਂਦੇ ਹਾਂ ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਉਸ ਵੇਲੇ ਦੀ ਹਕੂਮਤ ਦੇ ਮੁਤਾਬਕ ਪਾਬੰਦੀ ਲਾ ਦਿੱਤੀ ਗਈ, ਉਸ ਪਾਬੰਦੀ ਦੇ ਅਨੁਸਾਰ ਕਲ ਪ੍ਰਵਾਨ ਕਤੇਬ ਕੁਰਾਨ ਪੋਥੀ ਪੰਡਿਤ ਰਹੇ ਪੁਰਾਣ, ਨਾਨਕ ਨਾਉ ਭੈ ਰਹਿਮਾਨ ਕਰ ਕਰਤਾ ਤੂੰ ਇੱਕ ਹੋ ਜਾ, ਕਿ ਦੂਸਰੇ ਗੈਰ ਮੁਸਲਿਮ ਲੋਕਾਂ ਨੂੰ ਇਜਾਜ਼ਤ ਨਹੀਂ ਕਿ ਉਹ ਆਪਣਾ ਸਾਹਿਤ ਰਚਨਾ ਕਰ ਸਕਣ, ਸੰਗੀਤ ਰਚ ਸਕਣ। ਸਤਿਗੁਰੂ ਦੇ ਸਾਹਮਣੇ ਬਹੁਤ ਵੱਡਾ ਚੈਲੇਂਜ ਹੈ। ਔਰ ਉਸ ਤੋਂ ਬਾਅਦ ਧੰਨ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਜਦੋਂ ਪੜ੍ਹਦੇ ਹਾਂ ਤਾਂ ਉਹ ਕਹਿੰਦੇ ਸਰਵ ਵਿਆਪੀ ਸੋਚ ਨਹੀਂ ਹੈ, ਨਾ ਸਾਹਿਤ ਕਰਕੇ, ਨਾ ਧਰਮ ਕਰਕੇ, ਨਾ ਰਾਜਨੀਤਿਕ ਕਰਕੇ, ਨਾ ਕਿਸੇ ਹੋਰ ਸਮਾਜ ਕਰਕੇ। ਯੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ, ਬ੍ਰਾਹਮਣ ਖੱਤਰੀ ਸ਼ਬਦੰ, ਸੂਰ ਸ਼ਬਦੰ, ਸ਼ੂਦਰ ਸ਼ਬਦੰ, ਪ੍ਰਾਕ੍ਰਿਤਾ, ਗੁਰੂ ਸਾਹਿਬ ਨੇ ਇੱਥੇ ਕਾਟਾ ਫੇਰ ਦਿੱਤਾ ਅਤੇ ਇੱਕ ਨਵੀਂ ਸੋਚ ਪੈਦਾ ਕੀਤੀ। ਸਰਵ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੇ ਭਿਓ, ਨਾਨਕ ਤਾਕਾ ਦਾਸ ਹੈ ਸੋਇ ਨਿਰੰਜਨ ਦਿਓ। ਔਰ ਸਤਿਗੁਰੂ ਪਾਤਸ਼ਾਹ ਜੀ ਨੇ ਇਹਨੂੰ ਪ੍ਰਚਾਰਨ ਵਾਸਤੇ ਉਪਰਾਲਾ ਕੀਤਾ। ਦੁਨੀਆ ਦਾ ਪਹਿਲਾ ਸਕੂਲ ਸੀ ਖਡੂਰ ਸਾਹਿਬ ਦੇ ਅੰਦਰ, ਜਿੱਥੇ ਧਾਰਮਿਕ ਵਿੱਦਿਆ ਦਾ ਪ੍ਰਬੰਧ ਕੀਤਾ ਗਿਆ ਗੁਰੂ ਅੰਗਦ ਸਾਹਿਬ ਜੀ ਵੱਲੋਂ। ਔਰ ਇਹਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਨੇ ਧਾਰਮਿਕ ਵਿੱਦਿਆ ਦੇ ਨਾਲ ਦੁਨਿਆਵੀ ਵਿੱਦਿਆ, ਪੰਜਾਬੀ ਪ੍ਰਾਈਮਰ ਤਿਆਰ ਕੀਤੇ, ਆਪ ਕਲਾਸਿਸ ਲਈਆਂ। ਧਾਰਮਿਕ ਅਤੇ ਸਮਾਜਿਕ ਵਿੱਦਿਆ ਦੇ ਨਾਲ, ਅਕੈਡਮਿਕ ਐਜੂਕੇਸ਼ਨ ਦੇ ਨਾਲ ਸਤਿਗੁਰੂ ਜੀ ਨੇ ਸਰੀਰਕ ਸਿੱਖਿਆ ਦਾ ਪ੍ਰਬੰਧ ਕੀਤਾ, ਜਿਹਦੀ ਅੱਜ ਸਾਡੇ ਵਿੱਚ ਕਮੀ ਮਹਿਸੂਸ ਹੋ ਰਹੀ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਦੋਂ ਸਾਹਿਤਕ ਤੌਰ ਦੇ ਉੱਤੇ ਬਾਝਿਆ, ਅਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਅਸੀਂ ਰੋਜ਼ ਪੜ੍ਹਦੇ ਹਾਂ, ਕਿਉਂਕਿ ਭਾਵੇਂ ਸਿੱਖ ਰਹਿਤ ਮਰਜ਼ਾਦਾ ਅਨੁਸਾਰ ਆਨੰਦ ਸਾਹਿਬ ਦੀ ਬਾਣੀ ਨਿਤਨੇਮ ਵਿੱਚ ਸ਼ਾਮਲ ਨਹੀਂ ਕੀਤੀ ਗਈ, ਲੇਕਿਨ ਹਰ ਸਿੱਖ ਉਹਨੂੰ ਪਤਾ ਕੱਲ੍ਹ ਨੂੰ ਅੰਮ੍ਰਿਤ ਸੰਚਾਰ ਵਿੱਚ ਵੀ ਸ਼ਾਮਲ ਹੋਣਾ, ਸੇਵਾ ਨਿਭਾਉਣੀ, ਹਰ ਰੋਜ਼ ਪੜ੍ਹਦਾ। ਅਤੇ ਗੁਰੂ ਅਮਰਦਾਸ ਜੀ ਦਾ 62 ਸਾਲ ਦਾ ਤਜ਼ਰਬਾ ਸੀ ਜਦੋਂ ਉਹਨਾਂ ਨੇ
ਗੁਰਮਤਿ ਨੂੰ ਸਿੱਖਣਾ ਸ਼ੁਰੂ ਕੀਤਾ ਔਰ 11 ਸਾਲ ਮਿਹਨਤ ਕਰਨ ਤੋਂ ਬਾਅਦ ਆਪ ਜੀ ਨੇ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣੇ ਆਵੇ ਦੀ ਦਾਤ ਪ੍ਰਾਪਤ ਕੀਤੀ ਅਤੇ ਆਪ ਜੀ ਨੇ ਜੋ ਕੁਝ ਲੋਕਾਂ ਨਾਲ ਮਨੁੱਖਤਾ ਨਾਲ ਸਾਂਝਾ ਕੀਤਾ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਅਤੇ ਤੱਤੇ ਸਾਰ ਨਾ ਜਾਣੀ ਤੱਤੇ ਸਾਰ ਨਾ ਜਾਣੀ ਗੁਰੂ ਵਜੋਂ ਤੱਤੇ ਸਾਰ ਨਾ ਜਾਣੀ ਇਹ ਮੈਂ ਬਚਨ ਤੁਹਾਡੇ ਨਾਲ ਤਾਂ ਸਾਂਝੇ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਸਾਹਿਤਕ ਰਚਨਾ ਕਰਨ ਵਾਸਤੇ ਲੋੜ ਕਿਉਂ ਪਈ ਹੈ ਆਹ ਜ਼ਰੂਰਤ ਹੈ ਕਿਉਂਕਿ ਪਹਿਲਾ ਸਾਹਿਤ ਇਸ ਤਰ੍ਹਾਂ ਜੀਵਨ ਦੇ ਵਿੱਚ ਸਾਡੇ ਦੁਬਿਧਾ ਪੈਦਾ ਕਰਨ ਵਾਲਾ ਹੈ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ ਤੱਤੇ ਸਾਰ ਨਾ ਜਾਣੀ ਗੁਰੂ ਵਜੋਂ ਤੱਤੇ ਸਾਰ ਨਾ ਜਾਣੀ ਤੀਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰਹਿਣ ਪਿਆ ਨੇ ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ ਰਹਿਮਤ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ ਇਹਦਾ ਆਰੰਭ ਕੀਤਾ ਇਹਦੇ ਮੋਢੀ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗੁਰਮਤਿ ਸੰਗੀਤ ਦੇ ਵੀ ਅਤੇ ਗੁਰਮਤਿ ਸਾਹਿਤ ਦੇ ਵੀ ਜਿਵੇਂ ਆਪਾਂ ਕਾਵਿ ਰਚਨਾ ਦੀ ਗੱਲ ਕਰ ਲਈਏ ਉਸ ਕਾਵਿ ਰਚਨਾ ਦੇ ਵਿੱਚ ਜਦੋਂ ਅਸੀਂ 12 ਮਾਹ ਦੀ ਗੱਲ ਕਰਦੇ ਹਾਂ ਅਤੇ 12 ਮਾਹ ਇੱਕ ਨਹੀਂ ਬਲਕਿ 100-12 ਮਾਹ ਦਾ ਸੰਗ੍ਰਹਿ ਜਿਹੜਾ ਹੈ ਪਿਆਰਾ ਸਿੰਘ ਪਦਮ ਜੀ ਨੇ ਕਲੈਕਟ ਕਰਕੇ ਦਿੱਤਾ ਜਿਹਦੇ ਵਿੱਚ ਵੱਖ ਵੱਖ ਕਵੀਆਂ ਦੇ 12 ਮਾਹ ਨੇ ਔਰ ਡਾਕਟਰ ਰੋਸ਼ਨ ਲਾਲ ਆਹੂਜਾ ਜਿਹੜਾ ਹੈ ਉਹ ਮਨੁੱਖੀ ਸੱਭਿਆਚਾਰ ਦਾ ਆਰੰਭ ਆਜੜੀ ਸੱਭਿਆਚਾਰ ਤੋਂ ਮੰਨਦਾ ਔਰ ਆਜੜੀ ਸੱਭਿਆਚਾਰ ਦਾ ਭਾਵ ਕਿ ਪਸ਼ੂ ਚਾਰਨ ਵਾਲੇ ਭੇਡਾਂ ਚਾਰਨ ਵਾਲੇ ਲੋਕ ਕੁਦਰਤ ਦੇ ਨੇੜੇ ਰਹਿੰਦੇ ਅਤੇ ਕੁਦਰਤ ਦੀ ਗੱਲ ਨੂੰ ਮਨ ਵਿੱਚ ਵਸਾਉਂਦੇ ਆ ਤੁਰਦੇ ਫਿਰਦੇ ਆ ਗੀਤ ਗਾਉਂਦੇ ਆ ਇਹ ਉਹਨਾਂ ਦਾ ਕਾਵਿ ਹੈ ਲੇਕਿਨ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਪੰਜਾਬੀ ਵਿੱਚ ਜੇ 12 ਮਾਹ ਉਚਾਰਨ ਕੀਤਾ ਤਾਂ ਗੁਰੂ ਨਾਨਕ ਉਹਦੇ ਮੋਢੀ ਨੇ ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ ਬਖਸ਼ਿਸ਼ ਕੀਤੀ ਤੁਖਾਰੀ ਰਾਗ ਦੇ ਅੰਦਰ ਔਰ ਇਹਦੇ ਨਾਲ ਹੀ ਫਿਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਰਿਪੀਟ ਕੀਤਾ ਇਸਨੂੰ ਮਾਝ ਰਾਗ ਦੇ ਅੰਦਰ ਉਹਦੇ ਅੰਦਰ 3 ਗੱਲਾਂ ਸਮਝਾਈਆਂ ਸਤਿਗੁਰੂ ਪਾਤਸ਼ਾਹ ਜੀ ਨੇ ਪਹਿਲੀ ਗੱਲ ਆਪਾਂ ਨੂੰ ਇਹ ਪਤਾ ਲੱਗਿਆ ਵੀ ਸਾਡਾ ਵਿਛੋੜਾ ਕਿਸ ਕਾਰਨ ਕਰਕੇ ਪਿਆ ਨੰਬਰ 2 ਦੇ ਉੱਤੇ ਵਿਛੋੜੇ ਤੋਂ ਬਾਅਦ ਮਿਲਾਪ ਮਿਲਾਪ ਤੋਂ ਬਾਅਦ ਫਿਰ ਆਨੰਦ ਦੀ ਪ੍ਰਾਪਤੀ ਪਹਿਲੇ ਨੰਬਰ ਦੇ ਉੱਤੇ ਵਿਛੋੜੇ ਦਾ ਅਹਿਸਾਸ ਕਿਰਤ ਕਰਕੇ ਵਿਛੋੜਾ ਨੰਬਰ 2 ਦੇ ਉੱਤੇ ਸਾਡੇ ਜੀਵਨ ਦੇ ਵਿੱਚ ਮਿਲਾਪ ਦੀ ਪ੍ਰਾਪਤੀ ਨੰਬਰ 3 ਦੇ ਉੱਤੇ ਮਿਲਾਪ ਤੋਂ ਬਾਅਦ ਆਨੰਦ ਦੀ ਪ੍ਰਾਪਤੀ ਫਲਗੁਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟਿਆ ਹੈ ਫਿਰ ਸਿਹਾਰਫੀਆਂ ਲਿਖਣ ਦਾ ਰਿਵਾਜ ਸੀ ਅਰਬੀ ਅਤੇ ਫਾਰਸੀ ਵਾਲੇ ਉਰਦੂ ਵਾਲੇ ਸਿਹਾਰਫੀਆਂ ਲਿਖਦੇ ਸੀ ਲੇਕਿਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਪੱਟੀ ਉਚਾਰਨ ਕੀਤੀ ਜੋ ਆਸਾ ਰਾਗ ਦੇ ਅੰਦਰ ਦਰਜ ਹੈ ਆਸਾ ਰਾਗ ਦੇ ਅੰਦਰ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਕਾਵਿ ਸਿਰਜਿਆ ਇਸ ਤੋਂ ਬਾਅਦ ਫਿਰ 2 ਨੰਬਰ ਦੇ ਉੱਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਰਿਪੀਟ ਕੀਤਾ ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ ਬਖਸ਼ਿਸ਼ ਕੀਤੀ ਰਹਿਮਤ ਕੀਤੀ ਦੋਨਾਂ ਦਾ ਜੋ ਕੇਂਦਰੀ ਬਿੰਦੂ ਰੱਖਿਆ ਉਹ ਜੀਵਨ ਦੇ ਵਿੱਚ ਕਰਮ ਨਾਲ ਸੰਬੰਧਿਤ ਕੀਤਾ ਮਨ ਐਸਾ ਲੇਖਾ ਤੂੰ ਕੀ ਪੜ੍ਹਿਆ ਲੇਖਾ ਦੇਣਾ ਤੇਰੇ ਸਿਰ ਰਹਿਆ ਔਰ ਲੋਕਾਂ ਨੂੰ ਇਹ ਵੀ ਗੱਲ ਸਮਝਾਈ ਕਿ ਜੀਵਨ ਦੇ ਵਿੱਚ ਆਪਣੇ ਜੀਵਨ 'ਚ ਤੁਸੀਂ ਲੇਖੇ ਤੋਂ ਮੁਕਤ ਹੋ ਸਕਦੇ ਹੋ ਨਾਨਕ ਜਿਹਨਾਂ ਕੋ ਸਤਿਗੁਰੂ ਮਿਲਿਆ ਤਿਨਕਾ ਲੇਖਾ ਨੇ ਪੜ੍ਹਿਆ ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਗੋਸ਼ਟ ਸਿੱਧ ਗੋਸ਼ਟ ਉਹ ਅਹੰਕਾਰ ਬਾਣੀ 52 ਅੱਖਰੀਆਂ ਉਚਾਰਨ ਕੀਤੀਆਂ ਇਹ ਸਾਹਿਤਕ ਤੌਰ ਦੇ ਉੱਤੇ ਸਤਿਗੁਰੂ ਪਾਤਸ਼ਾਹ ਜੀ ਨੇ ਦੇਣ ਬਖਸ਼ਿਸ਼ ਕੀਤੀ
ਔਰ ਜਿਹੜਾ ਲਿਟਰੇਚਰ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਗੁਰਮਤਿ ਤੋਂ ਪਹਿਲਾਂ ਹੈ ਉਹ ਸਰਵ ਵਿਆਪੀ ਨਹੀਂ ਹੈ। ਉਹਦੀ ਸੋਚ ਸਰਵ ਵਿਆਪੀ ਨਾ ਹੋਣ ਕਰਕੇ ਗੁਰੂ ਸਾਹਿਬ ਜੀ ਨੂੰ ਭਗਤ ਸਾਹਿਬਾਨਾਂ ਨੂੰ ਇਹ ਲੋੜ ਪਈ ਔਰ ਭਗਤੀ ਲਹਿਰ ਦੇ ਵਿੱਚ ਸਰਵ ਵਿਆਪਤਾ ਦੀ ਜਦੋਂ ਗੱਲ ਕੀਤੀ ਗਈ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸੰਬੰਧੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਲੋਗਾ ਭਰਮ ਨਾ ਭੁੱਲੋ ਭਾਈ ਖਾਲਕ ਖਲਕ ਖਲਕ ਮੈਂ ਖਾਲਕ ਪੂਰਾ ਉਹ ਸਰਬ ਠਾਈ। ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਕਿ ਉਹਨਾਂ ਨੇ ਸਰਵ ਵਿਆਪਕਤਾ ਦੇ ਸੰਬੰਧ ਵਿੱਚ ਜੋ ਕਦਮ ਚੁੱਕਿਆ ਪਹਿਲੀ ਉਦਾਸੀ ਦੇ ਵਿੱਚ ਆਪ ਜੀ ਨੇ ਭਗਤ ਬਾਣੀ ਨੂੰ ਕੁਲੈਕਟ ਕਰਨਾ ਸ਼ੁਰੂ ਕਰ ਦਿੱਤਾ ਔਰ ਭਗਤ ਬਾਣੀ ਨੂੰ ਇਕੱਠਾ ਕਰਕੇ ਫਿਰ ਉਹਨੂੰ ਪੋਥੀ ਸਾਹਿਬ ਦਾ ਰੂਪ ਦਿੱਤਾ। ਇਹ ਸੰਪਾਦਨਾ ਦਾ ਕਾਰਜ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰੂ ਨਾਨਕ ਕਾਲ ਤੋਂ ਹੀ ਆਰੰਭ ਹੋ ਗਿਆ। ਇਹਦੀ ਗਵਾਹੀ ਆਪ ਜੀ ਪੜ੍ਹੇ ਲਿਖੇ ਹੋ, ਵਿਦਵਾਨ ਬੈਠੇ ਹੋ, ਜਾਣਦੇ ਹੋ। ਆਸਾ ਹੱਥ ਕਿਤਾਬ ਕੱਛ ਪੂਜਾ ਵਾਂਗ ਮਸੱਲਾ ਧਾਰੀ ਪੁੱਛਣ ਪੋਲ ਕਿਤਾਬ ਨੂੰ ਵੱਡਾ ਹਿੰਦੂ ਕੇ ਮੁਸਲਮਾਨ ਹੋਈ। ਸੋ ਪੋਥੀ ਜ਼ਬਾਨ ਗੁਰੂ ਅੰਗਦ ਯੋਗ ਮਿਲੀ। ਪੋਥੀ ਸਾਹਿਬ ਭੇਟ ਕਰ ਦਿੱਤੀ ਗਈ ਗੁਰੂ ਅੰਗਦ ਸਾਹਿਬ ਜੀ ਨੂੰ ਕਿ ਅੱਜ ਤੋਂ ਬਾਅਦ ਤੁਸੀਂ ਇਹਦਾ ਪ੍ਰਚਾਰ ਕਰਨਾ। ਦੁਨੀਆ ਦੇ ਅੰਦਰ ਕੋਈ ਸੋਚ ਸਕਦਾ ਕਿਸੇ ਮੋਚੀ ਨੂੰ ਸਾਹਿਤਕਾਰ ਮੰਨਿਆ ਜਾਏ? ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਿਤ ਨੇ ਸੰਭਾਲਿਆ। ਭਗਤ ਰਵਿਦਾਸ ਜੀ ਦੇ 40 ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਹੋਏ। ਕੋਈ ਸਾਹਿਤਕਾਰ ਮੰਨ ਸਕਦਾ ਕਿ ਇੱਕ ਬੁਨਕਰ ਜਿਹੜਾ ਹੋਵੇ, ਜੁਲਾਹੇ ਦਾ ਕੰਮ ਕਰਨ ਵਾਲਾ, ਉਹ ਸਾਹਿਤਕਾਰ ਹੋ ਸਕਦਾ? ਭਗਤ ਬਾਣੀ ਦੇ ਅੰਦਰ ਸਭ ਤੋਂ ਜ਼ਿਆਦਾ ਯੋਗਦਾਨ ਭਗਤ ਕਬੀਰ ਸਾਹਿਬ ਜੀ ਦਾ ਹੈ ਔਰ ਆਪ ਜੀ ਦੀ ਬਾਣੀ ਨੂੰ ਸੰਭਾਲਿਆ ਗੁਰੂ ਸਾਹਿਬ ਜੀ ਨੇ। ਕੋਈ ਸਾਹਿਤਕਾਰ ਮੰਨ ਸਕਦਾ ਕਿ ਇੱਕ ਛੀਂਬਾ ਜਿਹੜਾ ਛਾਪੇ ਲਾਉਣ ਵਾਲਾ ਹੈ, ਜਿਹਦੇ ਬਾਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੈਣਾ, ਆਢ ਦਮ ਕੋ ਛੀਪਰੋ ਹੋਇਓ ਲਖੀਣਾ, ਬੁਨਣਾ ਤਨਣਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਹਰਾ ਪੈਓ ਗੁਣੀ ਕੀ ਹੀਰਾ। ਜਿਹੜਾ ਆਪਣੀ ਜ਼ਿੰਦਗੀ ਦੇ ਅੰਦਰ ਰੰਗਨ ਰੰਗੋਂ ਸੀਵਨ ਸੀਵੋਂ ਰਾਮ ਨਾਮ ਬਿਨ ਘਰੀ ਨਾ ਜੀਵੋਂ, ਜਿਹਦੇ ਬਾਰੇ ਮੋਹਰਬੰਦ ਗੱਲ ਕੀਤੀ ਗੁਰੂ ਅਰਜਨ ਸਾਹਿਬ ਜੀ ਨੇ, ਨਾਮੇ ਨਾਰਾਇਣ ਨਾਹੀਂ ਭੇਦ, ਉਹਨੂੰ ਕੋਈ ਸਾਹਿਤਕਾਰ ਮੰਨ ਸਕਦਾ? ਦੁਨੀਆਂ ਦੇ ਕੋਈ ਸਾਹਿਤਕਾਰ ਹੋ ਸਕਦੇ ਜਿਹੜੇ ਇੱਕ ਕਸਾਈ ਨੂੰ ਸਾਹਿਤਕਾਰ ਮੰਨਣ? ਸਦਨਾ ਜੀ ਦੀ ਬਾਣੀ ਜੋ ਕਸਾਈ ਦੀ ਕਿਰਤ ਕਰਨ ਵਾਲੇ ਨੇ, ਆਪਣੀ ਜ਼ਿੰਦਗੀ ਵਿੱਚ ਗੁਰੂ ਸਾਹਿਬ ਜੀ ਨੇ ਬਰਾਬਰ ਦਾ ਥਾਂ ਦਿੱਤਾ। ਕੋਈ ਸਾਹਿਤ ਦਾ ਖਜ਼ਾਨਾ ਹੋ ਸਕਦਾ ਜੇ ਸਾਹਿਤ ਦੇ ਵਿੱਚ ਇੱਕ ਪੰਕਤੀ ਨੂੰ ਪੂਰਾ ਸ਼ਬਦ ਕਾਊਂਟ ਕੀਤਾ ਹੋਵੇ? ਸੂਰਦਾਸ ਜੀ ਦੀ ਪੰਕਤੀ ਸ਼ਾਡ ਹਰ ਮਨ ਬੇਮੁੱਖਣ ਕੋ ਸੰਗ, ਔਰ ਸੂਰਮਾ ਵੀ ਹੋਵੇ, ਸੂਰਮਾ ਕਿਹਨੂੰ ਕਹਿੰਦੇ? ਜਿਹੜਾ ਅੰਧ ਅੰਨਾ ਹੋਵੇ, ਜਿਹਨੂੰ ਅਸੀਂ ਸੂਰਮਾ ਸਿੰਘ ਕਹਿੰਦੇ ਹਾਂ, ਜੇ ਇੱਕ ਅੱਖ ਨਾ ਹੋਵੇ ਤਾਂ ਲਖਨੇਤਰਾ ਸਿੰਘ ਕਹਿੰਦੇ ਹਾਂ ਸਾਡੀ ਭਾਸ਼ਾ ਵਿੱਚ, ਸਾਡੇ ਬੋਲਿਆਂ ਵਿੱਚ, ਉਹਨੂੰ ਸਾਹਿਤਕਾਰ ਮੰਨ ਕੇ ਪ੍ਰਵਾਨ ਕਰਨਾ, ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਹੈ। ਔਰ ਜੇ ਇਹ ਭਗਤ ਬਾਣੀ ਅੱਜ ਤੱਕ ਨਾ ਸੰਭਾਲੀ ਹੁੰਦੀ ਤਾਂ ਅੱਜ ਇਹ ਲੱਭ ਨਹੀਂ ਸੀ ਸਕਦੀ। ਮੈਨੂੰ ਯਾਦ ਹੈ ਕਿ 1987 ਦੇ ਅੰਦਰ ਸਿੰਘ ਸਭਾ ਸ਼ਤਾਬਦੀ ਵਾਲਿਆਂ ਨੇ ਇਲਾਹਾਬਾਦ ਦੇ ਵਿੱਚ ਇੱਕ ਸਮਾਗਮ ਕੀਤਾ, ਜਿਵੇਂ ਆਪਾਂ ਇਕੱਠੇ ਹੋ ਕੇ ਬੈਠੇ ਹਾਂ, ਔਰ ਉਸ ਸਮਾਗਮ ਦੇ ਵਿੱਚ ਲੈਕਚਰ ਦੇਣ ਵਾਸਤੇ, ਗੱਲ ਕਰਨ ਵਾਸਤੇ ਡਾਕਟਰ ਰਾਮ ਕੁਮਾਰ ਵਰਮਾ ਆਏ। ਰਾਮ ਕੁਮਾਰ ਵਰਮਾ ਨੇ ਡਾਕਟਰੇ ਕੀਤੀ ਹੈ PhD ਭਗਤ ਕਬੀਰ ਜੀ ਦੇ ਉੱਤੇ। ਜਦੋਂ ਉਹਨਾਂ ਨੇ ਲੈਕਚਰ ਸ਼ੁਰੂ ਕੀਤਾ, ਕਹਿੰਦੇ ਜਦੋਂ ਮੈਂ ਥੀਸਿਸ ਲਿਖਣਾ ਸੀ ਮੇਰੇ ਸਾਹਮਣੇ ਮੁਸ਼ਕਲ ਆਈ,
ਕਿ ਆਪਣੀ ਜ਼ਿੰਦਗੀ ਵਿੱਚ ਮੈਂ ਥੀਸਿਸ ਲਿਖਣ ਵਾਸਤੇ ਪ੍ਰਮਾਣਿਕ ਬਾਣੀ ਕਿੱਥੋਂ ਲੱਭਾਂ। ਅਤੇ ਮੈਂ ਸਿੱਟੇ 'ਤੇ ਪਹੁੰਚਿਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਪਾਸੇ ਨਹੀਂ ਹੋ ਸਕਦਾ। ਕੇਵਲ ਮਾਤਰ ਜਦੋਂ ਦੀ ਦਰਜ ਹੋਈ ਹੈ, ਕਿਸੇ ਦੀ ਜ਼ਰੂਰਤ ਨਹੀਂ ਪੈ ਸਕੀ ਕਿ ਉਹਦੀ ਇੱਕ ਅਲੱਗ ਮਾਤਰ ਵੀ ਹਟਾਈ ਜਾਵੇ ਜਾਂ ਉਹ 'ਚ ਕੋਈ ਵਿਘਨ ਪਾਇਆ ਜਾਏ ਜਾਂ ਛੇੜਛਾੜ ਕੀਤੀ ਜਾਏ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੀ ਵਡਿਆਈ ਸਾਹਿਤਕ ਤੌਰ ਦੇ ਉੱਤੇ ਅਸੀਂ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਹਰ ਰੋਜ਼ ਅਰਦਾਸ ਕਰਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਤ ਦਾ ਧਿਆਨ ਕਰਕੇ ਬੋਲੋ ਜੀ। ਔਰ ਗੱਲ ਪਾਠ ਤੋਂ ਸ਼ੁਰੂ ਹੋਣੀ ਹੈ, ਕਦੀ ਨਹੀਂ ਕਹਿੰਦੇ ਵੀ ਕੀਰਤਨ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ, ਕਥਾ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਜਿਹਨਾਂ ਨੇ ਪਾਠ ਕੀਤਾ ਉਹ ਹੀਰਾਨੰਦ ਤੋਂ ਡਾਕਟਰ ਇੰਦਰਜੀਤ ਸਿੰਘ ਚੇਅਰਮੈਨ ਬਣ ਗਏ। ਉਹ ਜਿਨ੍ਹਾਂ ਨੇ ਪਾਠ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦਾ, ਰਾਮ ਜੀ ਦਾਸ ਤੋਂ ਭਗਤ ਪੂਰਨ ਸਿੰਘ ਬਣੇ। ਉਹ ਜਿਨ੍ਹਾਂ ਨੇ ਪਾਠ ਦਾ ਦੀਦਾਰ ਕੀਤਾ, ਧਿਆਨ ਧਰਿਆ ਨਾ, 27 ਸਾਲ ਲਗਾਤਾਰ ਆਪਣੇ ਜੀਵਨ 'ਚ ਘਾਲਣਾ ਕਰ ਲਈ, ਦਰਪਣ ਦਿੱਤਾ ਸੰਸਾਰ ਨੂੰ, ਉਹ ਨੱਥੂ ਰਾਮ ਤੋਂ ਪ੍ਰੋਫੈਸਰ ਸਾਹਿਬ ਸਿੰਘ ਬਣੇ। ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਕਿਰਪਾਲਤਾ ਕੀਤੀ, ਬਖਸ਼ਿਸ਼ ਕੀਤੀ ਕਿ ਸਾਹਿਤਕ ਤੌਰ ਦੇ ਉੱਤੇ ਇਹਨੂੰ ਸੰਭਾਲਿਆ। ਔਰ ਮੈਂ ਬੇਨਤੀ ਕਰਾਂ, ਦੁਨੀਆ ਦੇ ਅੰਦਰ ਜਿੰਨੇ ਵੀ ਗ੍ਰੰਥ ਤੁਸੀਂ ਪੜ੍ਹੋਗੇ, ਸਾਹਿਤ ਪੜ੍ਹੋਗੇ, ਉਹਨਾਂ ਅੰਦਰ ਇੱਕ ਸਾਰਤਾ ਨਹੀਂ ਮਿਲੇਗੀ ਤੁਹਾਨੂੰ, ਖਾਸ ਕਰਕੇ ਵਿਆਕਰਨਿਕ ਤੌਰ ਦੇ ਉੱਤੇ। ਚਾਹੇ ਵਿਆਕਰਨ ਦੀ ਪ੍ਰਧਾਨਤਾ ਨਹੀਂ ਹੈ, ਲੇਕਿਨ ਲਗਾ ਮਾਤਰਾ ਦਾ ਸਿਸਟਮ ਤਿਆਰ ਕੀਤਾ ਗੁਰੂ ਸਾਹਿਬ ਜੀ ਨੇ ਤਾਂ ਕਿ ਅਰਥਾਂ ਦਾ ਅਨਰਥ ਨਾ ਹੋਵੇ। ਔਰ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਰਹਿਮਤ ਕੀਤੀ, ਨਾਲ ਸਾਨੂੰ ਇਹ ਵੀ ਸੁਚੇਤ ਕਰ ਦਿੱਤਾ, ਅਸ਼ਟ ਸਾਜ ਸਾਜ ਪੁਰਾਣ ਸੋਧੈ ਕਰੈ ਵੇਦ ਅਭਿਆਸ, ਬਿਨ ਨਾਮ ਹਰ ਕੇ ਮੁਕਤ ਨਾਹੀ ਕਹਿ ਨਾਨਕ ਦਾਸ। ਕਿਉਂਕਿ ਵਿਆਕਰਨ 8 ਪ੍ਰਕਾਰ ਦਾ ਮੰਨਦੇ ਨੇ, 8 ਪ੍ਰਕਾਰ ਦਾ ਵਿਆਕਰਨ ਸੋਧ ਕੇ ਜੇ ਬੰਦਾ ਵਿਦਵਾਨ ਬਣੇ, ਲੇਕਿਨ ਜੇ ਪ੍ਰਭੂ ਦਾ ਸਿਮਰਨ ਨਹੀਂ, ਭਗਤੀ ਨਹੀਂ, ਬਿਨ ਨਾਮ ਹਰ ਕੇ ਮੁਕਤ ਨਾਹੀ ਕਹਿ ਨਾਨਕ ਦਾਸ। ਜਦੋਂ ਭਗਤ ਬਾਣੀ ਕੁਲੈਕਟ ਕੀਤੀ, ਉਹ ਭਗਤ ਬਾਣੀ ਦੇਵਨਾਗਰੀ ਵਿੱਚ, ਮਰਾਠੀ ਵਿੱਚ, ਬੰਗਾਲੀ ਵਿੱਚ, ਰਾਜਸਥਾਨੀ ਵਿੱਚ, ਸਤਿਗੁਰੂ ਜੀ ਨੇ ਸਾਹਿਤਕ ਤੌਰ ਦੇ ਉੱਤੇ ਬਹੁਤ ਵੱਡਾ ਕਾਰਜ ਕੀਤਾ ਕਿ ਉਹਨੂੰ ਪਹਿਲਾਂ ਗੁਰਮੁਖੀ 'ਚੋਂ ਲੱਥਾ ਕਰਵਾਇਆ, ਭੱਟ ਬਾਣੀ ਪਟਾਕਸ਼ੀਲ 'ਚ ਉਹਦਾ ਉਲੱਥਾ ਕਰਾ ਕੇ ਪੰਜਾਬੀ ਦਾ ਰੂਪ ਦਿੱਤਾ। ਔਰ ਜਿੱਥੇ ਵੱਖ ਵੱਖ ਬੋਲੀਆਂ ਜਿਹੜੀਆਂ ਸਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀਆਂ, ਅਰਬੀ, ਫਾਰਸੀ, ਉਰਦੂ, ਜਦੋਂ ਪਿਆਰਾ ਸਿੰਘ ਪਦਮ ਜੀ ਵਰਗੇ ਬੋਲਦੇ ਸਨ ਨਾ, ਉਹ ਕਹਿੰਦੇ ਕਿ 70% ਤੋਂ ਉੱਪਰ ਉਰਦੂ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਔਰ ਜੇ ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਅੰਗਰੇਜ਼ੀ ਪੜ੍ਹਨ ਦੀ, ਵੀ ਸਾਡੇ ਪ੍ਰਚਾਰਕਾਂ ਨੂੰ ਇੰਗਲਿਸ਼ ਆਉਣੀ ਚਾਹੀਦੀ ਹੈ, ਜ਼ਰੂਰ ਆਉਣੀ ਚਾਹੀਦੀ ਹੈ, ਤਾਂ ਕਿ ਆਪਣੇ ਤੋਂ ਬਾਹਰ ਨਿਕਲ ਕੇ ਦੂਰ ਤੱਕ, ਦਰੇਡੇ ਤੱਕ ਧਰਮ ਪ੍ਰਚਾਰ ਕੀਤਾ ਜਾ ਸਕੇ, ਰਾਬਤਾ ਕਾਇਮ ਹੋ ਸਕੇ। ਲੇਕਿਨ ਉਹਦੇ ਨਾਲ ਸਾਡੇ ਵਿਦਿਆਲਿਆਂ ਨੂੰ, ਖਾਸ ਕਰਕੇ ਮਿਸ਼ਨੀ ਕਾਲਜ ਜਿੰਨੇ ਵੀ ਸੇਵਾ ਨਿਭਾ ਰਹੇ ਨੇ, ਵਿਦਿਆਲੇ ਸੇਵਾ ਨਿਭਾ ਰਹੇ ਨੇ, ਉਰਦੂ ਪੜ੍ਹਾਉਣ ਦਾ ਵੀ ਪ੍ਰਬੰਧ ਕਰੋ। ਜਦੋਂ ਅਸੀਂ ਸੁਣਦੇ ਹਾਂ ਤਾਂ ਤਰਾਹ ਨਿਕਲਦਾ ਅੱਜ ਉਚਾਰਨ ਦੇ ਪੱਖ ਤੋਂ, ਫਿਰ ਉਰਦੂ ਤੋਂ ਬਾਅਦ ਫਾਰਸੀ, ਕਿਉਂਕਿ ਇਹਦਾ ਨੁਕਸਾਨ ਹੋ ਰਿਹਾ ਕਿ ਅੱਜ ਬਹੁਤ ਸਾਰਾ ਖਜ਼ਾਨਾ ਜਿਹੜਾ ਅਸੀਂ ਪੜ੍ਹਨ ਜੋਗੇ ਨਹੀਂ ਰਹੇ, ਗੁਰੂ ਗ੍ਰੰਥ ਸਾਹਿਬ ਨੂੰ ਸਮਝਣ ਜੋਗੇ ਨਹੀਂ ਰਹੇ, ਇਹ ਸਾਹਿਤ ਨਾਲ ਸੰਬੰਧਿਤ ਹੈ। ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ, ਉਹਨੂੰ ਸਾਰੇ ਨੂੰ ਪੰਜਾਬੀ 'ਚ ਉਲੱਥਾ ਕਰਵਾ ਕੇ, ਚਾਹੇ ਉਹ ਭਗਤ ਬਾਣੀ ਹੈ, ਚਾਹੇ ਸਿੱਖ ਬਾਣੀ ਹੈ, ਚਾਹੇ ਗੁਰਬਾਣੀ ਹੈ, ਚਾਹੇ ਭੱਟ ਬਾਣੀ ਹੈ, ਜਦੋਂ ਅਸੀਂ ਦੀਦਾਰ ਦਾ ਧਿਆਨ ਕਰਕੇ ਬੋਲਦੇ ਹਾਂ
ਪੜ੍ਹਦੇ ਹਾਂ ਤਾਂ ਉਸ ਵੇਲੇ ਸਾਨੂੰ ਮਹਿਸੂਸ ਹੁੰਦਾ ਕਿ ਭੱਟ ਬਾਣੀ ਵਿੱਚ ਔਰ ਨਾਲ ਭਗਤ ਬਾਣੀ ਵਿੱਚ ਸਿੱਖ ਬਾਣੀ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ, ਰਹਿਮਤ ਕੀਤੀ ਕਿ ਇੱਕੋ ਜਿਹਾ ਵਿਆਕਰਨ ਤਿਆਰ ਕਰਕੇ ਲਗਾ ਮਾਤਰਾ ਦਾ ਸਿਸਟਮ ਏਕਤਾ ਵਿੱਚ ਦਿੱਤਾ, ਇੱਕ ਸੁਰਤਾ ਵਿੱਚ ਦਿੱਤਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੀ ਦਾਤ ਪ੍ਰਾਪਤ ਹੋ ਸਕੇ। ਔਰ ਇਹ ਕਾਰਜ ਸਤਿਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕਰਕੇ ਇਹਨੂੰ ਆਪ ਵੀ ਪੜ੍ਹਿਆ, ਆਪ ਬਚਨ ਕੀਤੇ। ਗੁਰੂ ਅਰਜਨ ਪਾਤਸ਼ਾਹ ਜੀ ਵਰਗੀ ਸ਼ਖਸੀਅਤ ਨੇ, ਗੁਰੂ ਜੋਤ ਨੇ, ਹਮ ਧਨਵੰਤ ਭਗਤ ਸੱਚ ਨਾਏ ਹਰ ਗੁਣ ਗਾਵੇ ਸਹਿ ਸਵਾਏ, ਪਿਉ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਪਿਆ ਨੇ ਦਾਨਾ, ਰਤਨ ਲਾਲ ਜੱਕ ਕਸ਼ੂ ਨਾ ਮੁੱਲ ਭਰੇ ਭੰਡਾਰ ਅਖੁੱਟ ਅਤੋਲ, ਖਾਵੇ ਖਰਚ ਰਲ ਮਿਲ ਪਾਈ ਤੋਟ ਨਾ ਆਵੇ ਵੱਧ ਤੋ ਜਾਈ, ਕੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋ ਏਦ ਖਜ਼ਾਨਾ ਲਿਆ ਰਲਾਏ। ਕਿਉਂਕਿ ਬਹੁਤ ਸਾਰੇ ਲੋਕ ਇਸ ਵਿੱਚ ਰਲਾ ਪਾਉਣ ਵਾਸਤੇ ਵੀ ਆਏ, ਗਾਹੇ ਵਗਾਹੇ ਅੱਜ ਵੀ ਕੰਮ ਬੜਾ ਚੱਲ ਰਿਹਾ, ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਉਹ ਲੋਕ ਵੀ ਆਪਣੀ ਕਵਿਤਾ ਲੈ ਕੇ ਆਏ ਸਨ, ਛੱਜੂ ਵਰਗੇ, ਸ਼ਾਹ ਹੁਸੈਨ ਵਰਗੇ, ਪੀਲੂ ਵਰਗੇ, ਲੇਕਿਨ ਗੁਰੂ ਸਾਹਿਬ ਨੇ ਆਪਣੀ ਕੁਰਬਾਨੀ ਦੇ ਦਿੱਤੀ, ਇਹਦੇ ਵਿੱਚ ਕੰਪਰੋਮਾਈਜ਼ ਨਹੀਂ ਕੀਤਾ, ਇਹਨੂੰ ਮਿਕਸਅਪ ਨਹੀਂ ਹੋਣ ਦਿੱਤਾ। ਇਹਦੀ ਨਿਰੋਲਤਾ ਨੂੰ ਨਾਨਕ ਨਿਰਮਲ ਪੰਥ ਚਲਾਇਆ ਨੂੰ ਨਿਰੋਲ ਰੱਖਣ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ, ਲੇਕਿਨ ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਕਿਸੇ ਨਾਲ ਸਮਝੌਤਾ ਨਹੀਂ ਕੀਤਾ। ਅੱਜ ਜਦੋਂ ਅਸੀਂ ਆਪਣੇ ਅੰਦਰ ਧਿਆਨ ਮਾਰ ਕੇ ਵੇਖਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਸਾਨੂੰ ਜਾਣਕਾਰੀ ਹੈਗੀ, ਜੋ ਸਾਹਿਤਕ ਕਾਰਜ ਜਾਂ ਗੁਰੂ ਸਾਹਿਬ ਕਹਿੰਦੇ ਹੈ, ਕੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋ ਇਹ ਖਜ਼ਾਨਾ ਲਿਆ ਰਲਾਏ, ਕਿ ਅੱਜ ਸਾਨੂੰ ਸੁਚੇਤਤਾ ਹੈ, ਅਸੀਂ ਅਲਰਟ ਹਾਂ। ਬਹੁਤੀ ਦੂਰ ਨਾਲ ਜਾਈਏ, ਆਪਣੇ ਘਰਾਂ 'ਚ ਕਾਰਡ ਚੱਕ ਕੇ ਵੇਖੋ, ਵਿਆਹ ਸ਼ਾਦੀ ਦੇ ਕਾਰਡ 90% ਤੋਂ ਉੱਪਰ ਕਾਰਡ ਛਪਦੇ ਨੇ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪਸ ਬਾਰੇ ਇਹ ਉਸਦੀ ਵਡਿਆਈ, ਕਿ ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪਸ ਬਾਰੇ ਇਹ ਉਸਦੀ ਵਡਿਆਈ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੋਗੇ ਕਿ ਤੁਲਵੇ ਦੀ ਪੰਕਤੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਹੀ ਨਹੀਂ ਹੈ। ਏਕ ਨੇ ਕਹੀ ਦੂਜੇ ਨੇ ਮਾਨੀ, ਕੌ ਨਾਨਕ ਦੋਨੋਂ ਬ੍ਰਹਮ ਗਿਆਨੀ, ਪਿਰਥੀਏ ਵਰਗੇ ਨੇ ਜਾਂ ਕਿਸੇ ਹੋਰ ਨੇ, ਇਹ ਸਿਰਜੀ ਹੋਈ ਪਰਿਭਾਸ਼ਾ ਜਿਹੜੀ ਹੈ ਜਿਹਨੂੰ ਗੁਰੂ ਗ੍ਰੰਥ ਸਾਹਿਬ ਕੰਡੈਮ ਕਰਦੇ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਇੱਕ ਸਵਿਨ ਕੋਏ, ਨਾਨਕੇ ਲਛਣ ਬ੍ਰਹਮ ਗਿਆਨੀ ਹੋਏ। ਲੇਕਿਨ ਇਹਦੇ ਮੁਕਾਬਲੇ ਵਿੱਚ ਏਕ ਨੇ ਕਹੀ ਦੂਜੇ ਨੇ ਮਾਨੀ, ਕੌ ਨਾਨਕ ਦੋਨੋਂ ਬ੍ਰਹਮ ਗਿਆਨੀ, ਇਹ ਕਹਿਣ ਲੱਗਾ ਚੱਲ ਠੇਕੇ ਚੱਲੀਏ, ਤੁਰ ਪਏ, ਦੋਨੋਂ ਬ੍ਰਹਮ ਗਿਆਨੀ ਬਣ ਗਏ। ਇਹ ਜਿਹੜਾ ਸਾਹਿਤਕ ਕਾਰਜ ਦੇ ਵਿੱਚ ਵਿਗਾੜ ਪਾਇਆ ਜਾ ਰਿਹਾ ਹੈ, ਮਿਲਾਵਟ ਕਰਨ ਦਾ ਯਤਨ ਕੀਤਾ ਜਾ ਰਿਹਾ, ਔਰ ਅਸੀਂ ਧਿਆਨ ਮਾਰ ਕੇ ਵੇਖੀਏ ਗੁਰੂ ਸਾਹਿਬ ਨੇ ਇਹ ਕਾਰਜ ਕੀਤਾ ਇਸ ਕਰਕੇ ਸੰਪਾਦਨਾ ਦਾ, ਇਹ ਕਿਸੇ ਇੱਕ ਬੋਲਿਓ ਜ਼ੋਰ ਕਰ ਗੁਰਜੀ ਸੁਣ ਲੀਜੈ, ਪਿਰਥੀਆ ਔਰ ਜੇ ਅਪਰਵੈ ਤਿੰਨ ਕਰਮ ਲਿਖੀਜੈ, ਆਪ ਬਨਾਵਤ ਸ਼ਬਦ ਕੋ ਨਿਜ ਵਿਧ ਅਨੁਸਾਰੀ, ਸ਼੍ਰੀ ਨਾਨਕ ਕੋ ਨਾਮ ਸ਼ੁਭ ਧਰ ਦੇਤ ਮਝਾਰੇ, ਕਿ ਆਪਣੀ ਮਰਜ਼ੀ ਦੀਆਂ ਪੰਕਤੀਆਂ ਉਚਾਰਨ ਕਰਕੇ, ਕਵਿਤਾ ਉਚਾਰਨ ਕਰਕੇ, ਫਿਰ ਨਾਨਕ ਮੋਹਰ ਛਾਪ ਲਾ ਕੇ ਆਪਣੀ ਮਰਜ਼ੀ ਦੀ ਬਾਣੀ ਉਚਾਰਨ ਕਰੀ ਜਾਂਦੇ। ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਸ ਵੇਲੇ ਸੰਭਾਲਿਆ ਇਹਨੂੰ, ਇਹਦੀ ਨਿਰੋਲਤਾ ਨੂੰ ਬਣਾਇਆ, ਜਿਹੜਾ ਕਿ ਅੱਜ ਵੀ ਸਾਡਾ ਫਰਜ਼ ਬਣਦਾ। ਨੰਬਰ 2 ਦੇ ਉੱਤੇ ਫਿਰ ਆਪਾਂ ਕੇਸਰ ਸਿੰਘ ਸ਼ਿਵਰ ਨੂੰ ਪੜ੍ਹਦੇ ਹਾਂ, ਮਿਹਰਬਾਨ ਪੁੱਤ ਪਿਰਥੀ ਅਕਾ ਕਵੀਸ਼ਰੀ ਕਰੇ, ਸੰਸਕ੍ਰਿਤੀ ਹਿੰਦੀ ਪਾਰਸੀ ਨਾਲੇ ਗੁਰਮੁਖੀ ਪੜ੍ਹੇ,
ਇਨਪੀ ਬਾਣੀ ਬਹੁਤ ਬਣਾਈ ਉਹ ਗੁਰੂ ਨਾਨਕ ਕਹਿ ਪਾਈ। ਉਹ ਵੀ ਨਾਨਕ ਮੋਹਰ ਛਾਪ ਲਾ ਕੇ ਉਹਨੇ ਕਰਨਾ ਸ਼ੁਰੂ ਕਰ ਦਿੱਤਾ, ਲੇਕਿਨ ਗੁਰੂ ਸਾਹਿਬ ਨੇ ਉਸ ਵੇਲੇ ਸੰਭਾਲਿਆ। ਅਤੇ ਅੱਜ ਵੀ ਨਿਰੋਲਤਾ ਨੂੰ ਸੰਭਾਲਣ ਦੀ ਜ਼ਰੂਰਤ ਹੈ, ਤਾਂ ਕਿ ਕਿਉਂਕਿ ਗੁਰਮਤਿ ਸਿਧਾਂਤ ਦਾ ਖਜ਼ਾਨਾ ਕੇਵਲ ਅਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ, ਔਰ ਜਿੱਥੇ ਕਾਵਿ ਰੂਪ ਦੇ ਵਿੱਚ ਸਤਿਗੁਰੂ ਜੀ ਨੇ 52 ਅੱਖਰੀ ਉਚਾਰਨ ਕੀਤੀ, ਪੱਟੀਆਂ ਉਚਾਰਨ ਕੀਤੀਆਂ, ਸਿੱਧ ਗੋਸ਼ ਉਚਾਰਨ ਕੀਤੀ, ਓਅੰਕਾਰ ਬਾਣੀ ਉਚਾਰਨ ਕੀਤੀ, ਲਮੇਰੀਆਂ ਬਾਣੀਆਂ ਉਚਾਰਨ ਕੀਤੀਆਂ, ਉੱਥੇ ਸਾਹਿਤਕ ਤੌਰ ਦੇ ਉੱਤੇ ਜਦੋਂ ਅਸੀਂ ਉਹਦੀ ਤਰਤੀਬ ਦੇ ਦਰਸ਼ਨ ਕਰਦੇ ਹਾਂ, ਇਹ ਸਤਿਗੁਰੂ ਜੀ ਨੇ ਉੱਥੇ ਵੀ ਕਮਾਲ ਕੀਤੀ। ਅਸੀਂ ਪਾਠ ਕਰਦੇ ਕਰਦੇ ਜਦੋਂ ਵਡਹੰਸ ਰਾਗ 'ਚ ਪਹੁੰਚਦੇ ਹਾਂ, ਅਸੀਂ ਘੋੜੀਆਂ ਪੜ੍ਹਦੇ ਹਾਂ। ਘੋੜੀਆਂ ਕੀ ਨੇ? ਆਪਾਂ ਸਾਰੇ ਜਾਣਦੇ ਹਾਂ ਵਿਆਹ ਵੇਲੇ ਗਾਏ ਜਾਣ ਵਾਲੇ ਗੀਤ, ਖੁਸ਼ੀ ਦੇ ਗੀਤ। ਲੇਕਿਨ ਘੋੜੀਆਂ ਦੀ ਸਮਾਪਤੀ ਤੋਂ ਬਾਅਦ ਕੀ ਸ਼ੁਰੂ ਹੁੰਦਾ ਹੈ? ਅਲਾਣੀਆਂ। ਅਲਾਣੀਆਂ ਉਹ ਕਾਵ ਹੈ ਜਦੋਂ ਕੋਈ ਮਰ ਜਾਏ, ਚੜ੍ਹਾਈ ਕਰ ਜਾਏ, ਚਲਾਣਾ ਕਰ ਜਾਏ, ਉਹਦੇ ਸੰਬੰਧ ਵਿੱਚ ਜਿਹੜੇ ਬੈਨ ਪਾਏ ਜਾਂਦੇ ਨੇ ਉਹਨੂੰ ਅਲਾਣੀਆਂ ਕਹਿੰਦੇ ਨੇ। ਸਤਿਗੁਰੂ ਕਹਿੰਦੇ ਵੀ ਤੂੰ ਆਪਣੀ ਜ਼ਿੰਦਗੀ 'ਚ ਖੁਸ਼ੀਆਂ ਮਾਣਦਾ ਕਿਤੇ ਮੌਤ ਨੂੰ ਭੁੱਲ ਜਾਏ, ਜਿਹੜੀ ਅਟਲ ਸੱਚਾਈ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਸਾਹਿਤ ਨੇ, ਖਜ਼ਾਨੇ ਨੇ ਸਾਨੂੰ ਬਖਸ਼ਿਸ਼ ਕੀਤਾ ਕਿ ਜੋ ਉਪਜੋ ਸੋ ਬਿਨ ਸਹਿਬ ਪਰੋ ਅੱਜ ਕੇ ਕਾਲ ਨਾਨਕ ਹਰ ਗੁਣ ਗਾਇਲੇ ਛਾਟ ਸਕਲ ਜੰਜਾਲ। ਤਰਤੀਬ ਵਿੱਚ ਵੀ ਕਮਾਲ ਕੀਤੀ ਕਿ ਘੋੜੀਆਂ ਤੋਂ ਬਾਅਦ ਇਮੀਡੀਏਟਲੀ ਅਲਾਣੀਆਂ ਦਾ ਆਰੰਭ ਕੀਤਾ, ਤਾਂ ਕਿ ਮੌਤ ਚੇਤੇ ਰਹੇ, ਮਰਨਾ ਚੇਤੇ ਰਹੇ। ਜਿਹਨੂੰ ਆਮ ਬੰਦਾ ਭੁੱਲ ਜਾਂਦਾ ਹੈ ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਔਰ ਜਦੋਂ ਫਿਰ ਅਸੀਂ ਰਾਮਕਲੀ ਰਾਗ ਦੇ ਅੰਦਰ ਦਰਸ਼ਨ ਕਰਦੇ ਹਾਂ, ਰਾਮਕਲੀ ਰਾਗ ਦੇ ਅੰਦਰ ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਦਾ ਸਬਜੈਕਟ ਲੈ ਕੇ ਉਹਨੂੰ ਕੰਪਲੀਟ ਕੀਤਾ 40 ਪੌੜੀਆਂ ਦੇ ਵਿੱਚ। ਔਰ 40 ਪੌੜੀਆਂ ਦੇ ਵਿੱਚ ਹੀ ਗੱਲ ਸਮਝਾ ਦਿੱਤੀ ਕਿ ਆਨੰਦ ਆਨੰਦ ਸਭ ਕੋ ਕਹਿ ਆਨੰਦ ਗੁਰੂ 'ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ 'ਤੇ ਕਿਰਪਾ ਕਰਿਆ ਪਿਆਰਿਆ, ਕਿ ਆਪਣੀ ਜ਼ਿੰਦਗੀ ਵਿੱਚ ਜੇ ਤੁਸੀਂ ਆਨੰਦ ਦੀ ਪ੍ਰਾਪਤੀ ਕਰਨੀ ਗੁਰੂ ਵਾਲੇ ਬਣੋ। ਅਤੇ ਅੱਜ ਗੁਰੂ ਵਾਲੇ ਬਣਨ ਦਾ ਤਰੀਕਾ ਕੀ ਹੈ? ਜੋ ਪੰਥ ਨੇ ਦਿੱਤਾ ਹੈ, ਪੰਜਾਂ ਪਿਆਰਿਆਂ ਕੋਲ ਜਾ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ, ਨਿਤਨੇਮੀ ਜੀਵਨ ਸਿੱਖ ਰਹਿਤ ਮਰਜ਼ਾਦਾ ਅਨੁਸਾਰ ਜੀਣਾ, ਜਿਹੜੀ ਗੱਲ ਪਰਮਾ ਜੀ ਕਰਕੇ ਗਏ ਉਹ ਇਸੇ ਸੰਬੰਧ ਵਿੱਚ ਹੈ। ਸਿੱਖ ਬਣਨ ਦਾ ਤਰੀਕਾ, ਸਿੱਖੀ ਨੂੰ ਕਮਾਉਣ ਦਾ ਤਰੀਕਾ। ਔਰ ਸਤਿਗੁਰੂ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਦੀ ਜਦੋਂ ਬਾਣੀ ਰਚਨਾ ਕੀਤੀ, ਸਾਨੂੰ ਬਖਸ਼ਿਸ਼ ਕੀਤੀ, ਜਿਹਦੇ ਅੰਦਰ ਸਾਡੇ ਜੀਵਨ ਦੇ ਵਿੱਚ ਉਹਦੇ ਵਿੱਚ ਅੰਮ੍ਰਿਤ ਵੀ ਆਨੰਦ ਨੂੰ ਕਿਹਾ ਗਿਆ, ਕਿਉਂਕਿ ਉਹਦਾ ਸਿਰਲੇਖ ਆਨੰਦ ਹੈ। ਸੁਰ ਨਰ ਮੁਲ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ 'ਤੇ ਪਾਇਆ। ਔਰ ਤੁਸੀਂ ਦੇਖੋ ਗੁਰੂ ਸਾਹਿਬ ਜੀ ਦੀ ਕਮਾਲ, ਜਦੋਂ ਕਾਵਿ ਕਰਦੇ ਨਾ, ਕਾਵਿ ਰਚਨਾ ਉਹਨੂੰ ਕੰਪਲੀਟ ਕਰਦੇ। ਸੁਖਮਨੀ ਸਾਹਿਬ ਜੀ ਦੇ ਅੰਦਰ ਪਹਿਲਾਂ ਅਕਾਲ ਦੀ ਉਸਤਤ ਵਿੱਚ ਆਦਿ ਗੁਰੇ ਨਵਾਂ, ਜੁਗਾਦ ਗੁਰੇ ਨਵਾਂ, ਸਤਿਗੁਰੇ ਨਵਾਂ, ਸ਼੍ਰੀ ਗੁਰਦੇਵੇ ਨਵਾਂ, ਫਿਰ ਰਹਾਓ ਦੀ ਪੰਕਤੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਮਨ ਵਿਸਰਾਮ, ਇਹ ਗੱਲ ਉਚਾਰਨ ਕੀਤੀ, ਇਹਨੂੰ ਕੇਂਦਰਿਤ ਕੀਤਾ, ਭਗਤ ਜਨਾ ਕੇ ਮਨ ਵਿਸਰਾਮ। ਲੇਕਿਨ ਭਗਤ ਜਨ ਕਿਹਦੇ ਨੇ? ਉਹ ਕਿਹਦੀ ਭਗਤੀ ਕਰਨ ਵਾਲੇ ਲੋਕ ਨੇ? ਉੱਥੇ ਪਹਿਲੀ ਪੰਕਤੀ ਤੋਂ ਸਾਨੂੰ ਸਮਝ ਨਹੀਂ ਲੱਗਦੀ, ਲਾਸਟ ਵਿੱਚ ਜਾ ਕੇ ਜਦੋਂ ਇਹਨੂੰ ਸਮਾਪਤੀ ਕੀਤੀ ਹੈ, ਸਗਲ ਮਤਾਂਤ ਕੇਵਲ ਹਰ ਨਾਮ ਗੋਬਿੰਦ ਭਗਤ ਕੇ ਮਨ ਵਿਸਰਾਮ, ਉਸ ਗੱਲ ਨੂੰ ਕਲੈਰੀਫਾਈ ਕੀਤਾ ਗੁਰੂ ਸਾਹਿਬ ਜੀ ਨੇ ਕਿ ਕਿਹਦੇ ਭਗਤ ਨੇ? ਕਿਸੇ ਬ੍ਰਹਮਾ ਦੇ ਭਗਤ ਨਹੀਂ, ਦੇਵੀ ਦੇ ਭਗਤ ਨਹੀਂ, ਪੱਥਰਾਂ ਦੇ ਭਗਤ ਨਹੀਂ, ਮੂਰਤੀ ਪੂਜਾ ਦੇ ਭਗਤ ਨਹੀਂ, ਗੋਬਿੰਦ ਭਗਤ ਕੇ ਮਨ ਵਿਸਰਾਮ, ਗੋਬਿੰਦ ਦੇ ਭਗਤ ਦੇ ਮਨ ਵਿੱਚ ਵਿਸ਼ਰਾਮ ਕਰਦਾ ਰੱਬ, ਟਿਕਾਣਾ ਉੱਥੋਂ ਤੁਹਾਨੂੰ ਲੱਭ ਸਕਦਾ। ਇਵੇਂ ਹੀ ਅੰਮ੍ਰਿਤ ਨੂੰ ਆਨੰਦ ਸਾਹਿਬ ਦੇ ਰੂਪ ਵਿੱਚ
ਸੁਰ ਨਾਲ ਮੁਨਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕਿੰਨੀ, ਸੱਚਾ ਮਨ ਵਸਾਇਆ। ਕਿ ਜੀਵਨ ਵਿੱਚ ਜੇ ਆਨੰਦ ਪ੍ਰਾਪਤ ਕਰਨਾ ਤਾਂ ਗੁਰੂ ਕੋਲ ਜਾ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ, ਆਪਣੀ ਜ਼ਿੰਦਗੀ ਨੂੰ ਉਹਦੇ ਨਾਲ ਜੋੜੋ, ਅੰਮ੍ਰਿਤਮਈ ਜੀਵਨ ਬੋਲੋਗੇ, ਗੱਲਾਂ ਵਿੱਚ ਅੰਮ੍ਰਿਤ ਹੋਏਗਾ, ਬਚਨਾਂ 'ਚ ਅੰਮ੍ਰਿਤ ਹੋਏਗਾ, ਤਾਂ ਜਾ ਕੇ ਅੱਤ ਅੰਦਰ ਅੰਮ੍ਰਿਤ ਡਿੱਗੇਗਾ। ਕਈ ਵਾਰੀ ਬੱਚੇ ਸਵਾਲ ਕਰਦੇ ਵੀ ਇਹ ਜ਼ਰੂਰੀ ਹੈ? ਮੈਂ ਕਈ ਵਾਰੀ ਕਲਾਸ ਵਿੱਚ ਐਗਜ਼ਾਮਪਲ ਦਿੰਦਾ ਹੁੰਦਾ, ਅਸੀਂ ਸਾਰੇ ਸੁਜਾਗ ਕੇ ਬੈਠੇ ਹਾਂ, ਸਾਡੀਆਂ ਅੱਖਾਂ ਵਿੱਚ ਰੋਸ਼ਨੀ ਹੈ, ਲੇਕਿਨ ਆਹ ਲਾਈਟਾਂ ਔਫ ਕਰ ਦਿੱਤੀਆਂ ਜਾਣ, ਸਾਨੂੰ ਅੱਖਾਂ 'ਚ ਰੋਸ਼ਨੀ ਆਉਣ ਦੇ ਬਾਵਜੂਦ ਵੀ ਦਿਸਦਾ ਨਹੀਂ। ਜਦੋਂ ਹਨੇਰਾ ਆ ਗਿਆ ਨਾ, ਸਾਨੂੰ ਨਹੀਂ ਦਿਸੇਗਾ। ਅੱਖਾਂ ਦੀ ਅੰਦਰਲੀ ਰੋਸ਼ਨੀ ਨੂੰ ਪ੍ਰਗਟ ਕਰਨ ਵਾਸਤੇ ਬਾਹਰੋਂ ਰੋਸ਼ਨੀ ਚਾਹੀਦੀ, ਤਾਂ ਸਾਨੂੰ ਦਿਖਾਈ ਦਿੰਦਾ, ਚਾਹੇ ਉਹ ਇਲੈਕਟ੍ਰੀਸਿਟੀ ਰੋਸ਼ਨੀ ਹੋਵੇ, ਚਾਹੇ ਕੋਈ ਹੋਰ ਰੋਸ਼ਨੀ ਹੋਵੇ, ਸੂਰਜ ਦਾ ਪ੍ਰਕਾਸ਼ ਹੋਵੇ। ਅੱਖਾਂ ਨੂੰ ਵੇਖਣ ਵਾਸਤੇ ਜਦ ਤੱਕ ਬਾਹਰਲੀ ਰੋਸ਼ਨੀ ਦਾ ਪ੍ਰਬੰਧ ਨਾ ਕੀਤਾ ਜਾਏ, ਸਾਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਇਹ ਪੰਥ ਨੇ ਸਾਨੂੰ ਸਿਸਟਮ ਦਿੱਤਾ ਹੈ ਕਿ ਅੰਦਰ ਜਿਹੜਾ ਅੰਮ੍ਰਿਤ ਪਿਆ ਨਾ ਤੁਹਾਡੇ ਘਰ ਹੀ, ਮੈਂ ਅੰਮ੍ਰਿਤ ਭਰਪੂਰ ਹੈ, ਉਹਨੂੰ ਪ੍ਰਗਟ ਪੰਥ ਨਹੀਂ ਕਰਨਾ, ਉਹਨੂੰ ਪ੍ਰਗਟ ਪੰਜ ਪਿਆਰਿਆਂ ਨੇ ਕਰਨਾ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਰਨਾ। ਇਸ ਕਰਕੇ ਆਪਣੀ ਜ਼ਿੰਦਗੀ ਵਿੱਚ ਗੁਰੂ ਸਾਹਿਬ ਜੀ ਨੇ ਜਦੋਂ ਇਹਨੂੰ ਕੰਪਲੀਟ ਕੀਤਾ ਨਾ, ਆਨੰਦ ਸਾਹਿਬ ਨੂੰ ਖੁਸ਼ੀ ਦੇ ਗੀਤ ਗਾਏ, ਆਨੰਦ ਵੀ ਖੁਸ਼ੀ ਦੀ ਗੱਲ ਹੈ ਨਾ, ਅਗਲੀ ਬਾਣੀ ਕਿਹੜੀ ਉਚਾਰਨ ਕੀਤੀ ਗੁਰੂ ਸਾਹਿਬ ਜੀ ਨੇ? ਰਾਮਕਲੀ ਰਾਗ ਦੇ ਅੰਦਰ ਸੱਦ ਬਾਣੀ, ਕਿ ਆਨੰਦ ਆਨੰਦ ਕਰਦਾ ਕਿਤੇ ਅਸਲੀ ਆਨੰਦ ਨੂੰ ਭੁੱਲ ਜਾਏ, ਅਸਲੀਅਤ ਨੂੰ ਭੁੱਲ ਜਾਏ, ਮਰਨ ਨੂੰ ਭੁੱਲ ਜਾਏ, ਜਿਹੜਾ ਕਿ ਸੱਚ ਹੈ। ਰਾਮਕਲੀ ਰਾਗ ਦੇ ਅੰਦਰ ਸੱਦ ਬਾਣੀ ਉਚਾਰਨ ਕੀਤੀ, ਔਰ ਗੁਰੂ ਸਾਹਿਬ ਜੀ ਨੇ, ਜਿਵੇਂ ਡਾਕਟਰ ਤਾਰਨ ਸਿੰਘ ਜੀ ਕਹਿੰਦੇ ਆ ਕਿ ਗੁਰਮਤ ਪ੍ਰਣਾਲੀਆਂ ਦੇ ਵਿੱਚ ਜਦੋਂ ਆਪਾਂ ਧਰਮ ਪ੍ਰਚਾਰ ਦੀਆਂ ਪ੍ਰਣਾਲੀਆਂ ਵੇਖਦੇ ਹਾਂ ਨਾ, ਉਹਦੀਆਂ ਵਿਆਖਿਆ ਪ੍ਰਣਾਲੀਆਂ ਦੇ ਵਿੱਚ ਸਭ ਤੋਂ ਵਧੀਆ ਪ੍ਰਣਾਲੀ ਕਿਹੜੀ ਹੈ? ਗੁਰ ਪ੍ਰਣਾਲੀ। ਗੁਰ ਪ੍ਰਣਾਲੀ ਦਾ ਰਿਵਾਜ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਆਰੰਭ ਹੋ ਗਿਆ। ਆਪ ਕਿਸੇ ਗੱਲ ਨੂੰ ਖੋਲ੍ਹਣ ਵਾਸਤੇ ਆਪ ਜੀ ਨੇ ਭਗਤ ਬਾਣੀ 'ਚ ਐਡੀਸ਼ਨ ਕੀਤੀ, ਭਗਤ ਸ਼ੇਖ ਫਰੀਦ ਜੀ ਦੇ ਸਲੋਕਾਂ ਵਿੱਚ ਐਡੀਸ਼ਨ ਕੀਤੀ। ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਜਦੋਂ ਬਾਬਾ ਫਰੀਦ ਜੀ ਦਾ ਬਚਨ ਆਇਆ, ਹੁਣ ਬਾਬਾ ਫਰੀਦ ਜੀ 1173 'ਚ ਪੈਦਾ ਹੋਏ, ਨੌਵੇਂ ਪਾਤਸ਼ਾਹ ਜੀ ਦੀ ਬਾਣੀ 1675 ਤੋਂ ਬਾਅਦ ਦਰਜ ਹੋਈ। ਇੱਕ ਗੱਲ ਦਾ ਮਾਣ ਕਰੋ ਕਿ ਗੁਰੂ ਗ੍ਰੰਥ ਸਾਹਿਬ ਜੀ 5 ਸਦੀਆਂ ਦਾ ਖਜ਼ਾਨਾ, 1173 ਤੋਂ ਬਾਅਦ ਲੈ ਕੇ 1700 ਕੋਸ਼ ਤੱਕ 5 ਸਦੀਆਂ ਦਾ ਖਜ਼ਾਨਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਹਿਤ, ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਬਾਬਾ ਫਰੀਦ ਜੀ ਨੇ ਬਚਨ ਕੀਤਾ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਪਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ, ਹੱਥ ਨਾ ਲਾਏ ਕੁਸੁੰਬੜੇ ਜਲ ਜਾਸੀ ਢੋਲਾ। ਹੁਣ ਇਹ ਤਾਂ ਕਹਿਤਾ ਵੀ ਬੇੜਾ ਨਹੀਂ ਬੰਨ ਸਕਿਆ, ਲੇਕਿਨ ਬੇੜਾ ਬੰਨਣਾ ਕਿਹੜਾ? ਉਹਦੀ ਗੱਲ ਅਲੋਪ ਹੋ ਗਈ। ਅਤੇ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਜਦੋਂ ਇਹ ਸ਼ਬਦ ਆਇਆ, ਆਪ ਜੀ ਨੇ ਕਿਰਪਾ ਕੀਤੀ, ਜਪ ਤਪ ਕਾ ਬੰਦ ਬੇੜਲਾ, ਜਿੱਤ ਲੰਘਿਆ ਬਹੇਲਾ, ਨਾ ਸਰਵਰ ਨਾ ਉਛਲੇ ਐਸਾ ਪੰਥ ਸੁਹੇਲ। ਵਿਆਖਿਆ ਪ੍ਰਣਾਲੀ ਆਪ ਗੁਰੂ ਨਾਨਕ ਸਾਹਿਬ ਜੀ ਨੇ ਸ਼ੁਰੂ ਕੀਤੀ, ਫਿਰ ਕਬੀਰ ਸਾਹਿਬ ਜੀ ਨੇ ਬਚਨ ਕੀਤਾ, ਬਾਬਾ ਅਬ ਨਾ ਵਸੋ ਇਹ ਗਾਓ, ਘੜੀ ਘੜੀ ਕਾ ਲੇਖਾ ਮੰਗੇ। ਮੈਂ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਨਗਰ 'ਚ ਨਹੀਂ ਰਹਿਣਾ ਚਾਹੁੰਦਾ, ਉਹ ਇੱਕ ਪਾਸੇ ਦੀ ਗੱਲ ਸੀ, ਲੇਕਿਨ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ, ਬਖਸ਼ਿਸ਼ਾਂ ਕੀਤੀ। ਜਦੋਂ ਗੁਰੂ ਅਮਰਦਾਸ ਜੀ ਦੇ ਸਾਹਮਣੇ ਇਹ ਸ਼ਬਦ ਆਇਆ, ਬਾਬਾ ਦੇ ਬਸਾਂ ਸੱਚ ਗਾਵਾਂ, ਤਾਂ ਜਾ ਤੇ ਸਹਿਜੇ ਸਹਿਜ ਸੰਭਾਵਾਂ। ਹੁਣ ਛੱਜੂ ਕਹਿੰਦਾ ਸੀ, ਜੋ ਸੁੱਖ ਛੱਜੂ ਦੇ ਚਵਾਰੇ, ਨਾ ਬਲਕ ਨਾ ਬੁਖਾਰੇ। ਅਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਮੇਰੇ ਗੁਰੂ ਨਾਨਕ ਨੇ ਸਿਖਾਇਆ, ਜੈ ਵਿਸਾਲੈ
ਤੈਂ ਵੈਸਾ ਸੁਆਮੀ ਜੈ ਭੇਜੈ ਤੈਂ ਜਾਵਾਂ ਸਭ ਨਗਰੀ ਮੈਂ ਇੱਕੋ ਰਾਜਾ ਸਭੇ ਪਵੇ ਤੈਂ ਥਾਵਾਂ। ਵੱਖ ਵੱਖ ਥਾਵਾਂ ਦੇ ਉੱਤੇ ਐਡੀਸ਼ਨ ਕਰਕੇ ਆਪ ਉਹਦੀ ਵਿਆਖਿਆ ਦਿੱਤੀ, ਆਪ ਉਹਨੂੰ ਸੋਲਵ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ। ਜਦੋਂ ਕਬੀਰ ਸਾਹਿਬ ਜੀ ਨੇ ਬਚਨ ਕੀਤਾ ਨਾ, ਕਹੋ ਕਬੀਰ ਪ੍ਰਗਟ ਪਈ ਖੇਡ ਲੇਲੇ ਕੋ ਚੁੰਘਿਆ ਨਿਤ ਭੇੜ, ਨਾ ਰੜਾ ਲਿਖਿਆ ਮੈਲਾ ਪੰਜਵਾਂ, ਰਾਮ ਰਮਤ ਮਤ ਪ੍ਰਗਟੀ ਆਈ, ਕਹੋ ਕਬੀਰ ਗੁਰ ਸੋਝੀ ਪਾਈ। ਕਿ ਕਬੀਰ ਸਾਹਿਬ ਲੋਕਾਂ ਨੂੰ ਇਹ ਗੱਲ ਸਮਝਾਓ ਕਿ ਆਪਣੀ ਜ਼ਿੰਦਗੀ ਵਿੱਚ ਰਾਮ ਦਾ ਸਿਮਰਨ ਕਰਨ ਤੋਂ ਬਾਅਦ ਗੁਰੂ ਨੇ ਸਾਨੂੰ ਸੋਝੀ ਬਖਸ਼ਿਸ਼ ਕੀਤੀ ਹੈ, ਬੰਦੇ ਦੀ ਆਪਣੀ ਤਾਕਤ ਨਹੀਂ, ਆਪਣੀ ਸ਼ਕਤੀ ਨਹੀਂ। ਔਰ ਜਦੋਂ ਬਾਣੀ ਉਚਾਰਨ ਕੀਤੀ, ਉਸ ਬਾਣੀ ਦੀ ਉਚਾਰਨ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ, ਅੱਜ ਮੇਰੇ ਵਰਗਾ ਹੁੰਦਾ ਨਾ, ਅਤੇ ਹਮ ਵੱਡ ਕਵ ਕੁਲੀਨ ਹਮ ਪੰਡਿਤ ਹਮ ਜੋਗੀ ਸੰਨਿਆਸੀ ਗੁਣੀ ਗਿਆਨੀ ਸੂਰ ਹਮ ਦਾਤੇ ਇਹ ਬੁੱਧ ਕਵੇ ਨਾ ਨਾਸੀ। ਬੰਦਾ ਹੰਕਾਰ ਕਰਦਾ, ਚਾਰ ਸ਼ਬਦ ਕਹਿਣੇ ਆ ਜਾਣ, ਲਿਖਣੇ ਆ ਜਾਣ, ਲੇਕਿਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਨੇ ਇਹ ਕਿਰਪਾਲਤਾ ਕੀਤੀ। ਜਦੋਂ ਇਤਿਹਾਸਿਕ ਤੱਥ ਵੀ ਦਰਜ ਕੀਤੇ ਨਾ ਗੁਰੂ ਸਾਹਿਬ ਜੀ ਨੇ, ਮਨ ਜੂ ਹੀ ਭਰਿਆ ਨੀਲਾ ਕਾਲਾ ਖਦੋਲੜਾ, ਤਿੰਨ ਬੇਮੁੱਖ ਬੇਮੁੱਖਾਂ ਨੂੰ ਪਾਇਆ। ਜਿੱਥੇ ਸਾਹਿਤ ਨੇ ਸਾਨੂੰ ਅਧਿਆਤਮਿਕ ਵਾਦ ਦਿੱਤਾ, ਉੱਥੇ ਇਤਿਹਾਸਿਕ ਖਜ਼ਾਨਾ ਵੀ। ਸਭ ਤੋਂ ਪਹਿਲੇ ਨੰਬਰ ਦਾ ਪੰਜਾਬ ਦਾ ਸੋਮਾ ਇਤਿਹਾਸ ਦਾ ਗੁਰੂ ਗ੍ਰੰਥ ਸਾਹਿਬ ਜੀ ਹੈ, ਜਿਨ੍ਹਾਂ ਨੇ ਤਤਕਾਲੀ ਇਤਿਹਾਸ ਨੂੰ ਸੰਭਾਲਿਆ। ਔਰ ਜਦੋਂ ਇਤਿਹਾਸ ਨੂੰ ਸੰਭਾਲਿਆ, ਗੁਰੂ ਰਾਮਦਾਸ ਜੀ ਨੇ ਗੌੜੀ ਰਾਗ ਅੰਦਰ ਇਹ ਸ਼ਬਦ ਉਚਾਰਨ ਕੀਤਾ, ਦਰਜ ਕੀਤਾ ਗੁਰੂ ਅਰਜਨ ਪਾਤਸ਼ਾਹ ਜੀ ਨੇ। ਲਾਸਟ ਵਿੱਚ ਆ ਕੇ ਸੁਨੇਹਾ ਦਿੱਤਾ, ਸਤਿਗੁਰ ਕੀ ਜੋ ਨਿੰਦਾ ਕਰੇ ਸੋ ਕਰ ਤੈ ਮਾਰ ਪਚਾਇਆ, ਇਹ ਅੱਖਰ ਤਿੰਨ ਆਖਿਆ ਜਿਨ ਜਗਤ ਸਭ ਉਪਾਇਆ। ਇਹ ਮੇਰਾ ਕਿਹਾ ਨਹੀਂ ਹੈ, ਇਹ ਉਸ ਪਰਮਾਤਮਾ ਦੀ ਰਚਨਾ ਹੈ, ਮੇਰੇ ਅੰਦਰ ਉਹ ਬੋਲ ਰਿਹਾ ਜਿਹਨੇ ਜਗਤ ਨੂੰ ਪੈਦਾ ਕੀਤਾ। ਤਪਾ ਨਾ ਹੋਵੇ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰ ਅਜੇ ਜਮਾਲਿਆ, ਇਹ ਤਪੇ ਨੂੰ ਤਿੱਥੇ ਖੜ ਪਾਇਓ ਜਿੱਥੇ ਮਹਾਂ ਮਹਾਂ ਹਥਿਆਰਿਆ। ਸਤਿਗੁਰੂ ਨੇ ਜਦੋਂ ਇਹਨੂੰ ਕੰਪਲੀਟ ਕੀਤਾ ਸ਼ਬਦ ਨੂੰ, ਹਰ ਕੇ ਦਰ ਵਰਤਿਆ ਸੋ ਨਾਨਕ ਆਗ ਸੁਣਾਇਆ। ਹਰੀ ਦੇ ਦਰ ਦੇ ਉੱਤੇ ਜੋ ਵਰਤਦਾ ਨਾ, ਮੈਂ ਦੇਖ ਕੇ ਤੁਹਾਡੇ ਨਾਲ ਸਾਂਝਾ ਕਰ ਰਿਹਾ, ਐਵੇਂ ਗੱਪ ਨਹੀਂ ਮਾਰ ਰਿਹਾ। ਸੋ ਬੁੱਝੈ ਜੋ ਦੇਈ ਸਵਾਰਿਆ, ਇਸ ਗੱਲ ਨੂੰ ਉਹ ਬੁੱਝਦਾ ਹੈ ਜਿਸ ਨੂੰ ਦੇਈ ਨੇ ਸਵਾਰ ਦਿੱਤਾ। ਔਰ ਮੈਂ ਇੱਕ ਗੱਲ ਹੋਰ ਸਾਂਝੀ ਕਰਾਂ, ਇੱਥੇ ਉਚਾਰਨ ਸੇਧ ਦਿੱਤੀ ਗੁਰੂ ਸਾਹਿਬ ਜੀ ਨੇ। ਮਹਿਲਾ ਪਹਿਲਾ ਸ੍ਰੀ ਰਾਗ ਦਾ ਪਹਿਲਾ ਸ਼ਬਦ ਜਿਹੜਾ ਹੈ ਉਹਦੇ ਅੰਦਰ ਵੀ ਇਹਨੂੰ ਕੀ ਪੜ੍ਹਨਾ, ਕਿਉਂਕਿ ਇੱਕ ਪੜ੍ਹਾਂਗੇ, ਦੋ ਪੜ੍ਹਾਂਗੇ, ਤਿੰਨ ਪੜ੍ਹਾਂਗੇ, ਉਹ ਨਖੇੜਕ ਨਹੀਂ ਬਣੇਗਾ। ਉਹ ਤੁਸੀਂ ਵਿਦਵਾਨ ਬੈਠੇ ਹੋ, ਜਦੋਂ ਪਹਿਲਾਂ ਆਖਾਂਗੇ ਨਾ, ਦਸ ਬੰਦੇ ਬੈਠੇ ਹੋਣ, ਉਹ ਨਖੇੜਕ ਵਿਸ਼ੇਸ਼ਣ ਬਣ ਗਿਆ, ਉਹ ਖਾਸ ਕਰਕੇ ਕਿਸੇ ਦੀ ਵਿਸ਼ੇਸ਼ ਪ੍ਰੋਪਰ ਬੰਦੇ ਦੀ ਗੱਲ ਹੋ ਗਈ। ਲੇਕਿਨ ਜਦੋਂ ਇੱਕ ਕਹਾਂਗੇ, ਇੱਕ ਤਾਂ ਕੋਈ ਵੀ ਹੋ ਸਕਦਾ। ਸਤਿਗੁਰੂ ਜੀ ਨੇ ਉਚਾਰਨ ਸੇਧ ਬਖਸ਼ਿਸ਼ ਕੀਤੀ। ਹੁਣ ਇਹਨੂੰ ਕੋਈ ਦਈਏ ਪੜ੍ਹਦਾ, ਕੋਈ ਦਈਓ ਪੜ੍ਹਦਾ, ਕੋਈ ਇਹਨੂੰ ਕਿਸੇ ਰੂਪ 'ਚ ਪੜ੍ਹਦਾ। ਮੈਂ ਬੇਨਤੀ ਕਰਾਂ, ਜਦੋਂ ਭੈਰੋ ਰਾਗ ਤੁਸੀਂ ਪੰਕਤੀ ਪੜ੍ਹੋਗੇ, ਨਿੰਦਕ ਕਉ ਦੇਈ ਛੋਟੈ ਨਾਹੀਂ, ਦੱਦਾ ਈੜੀ ਨੂੰ ਬਿਹਾਰੀ ਪਾ ਕੇ ਲਿਖ ਦਿੱਤਾ ਗੁਰੂ ਸਾਹਿਬ ਜੀ ਨੇ ਇਹਦਾ ਉਚਾਰਨ। ਇਸ ਉਚਾਰਨ ਦੇ ਨਾਲ ਜਈਏ ਨੂੰ ਜਿਹੜੀ ਸਿਹਾਰੀ ਲੱਗੀ, ਉਹ ਸੰਬੰਧ ਕੀ ਹੈ? ਦਈ ਨੇ, ਦਈ ਇੱਕ ਬਚਨ ਉਹਦੇ ਵਾਸਤੇ ਔਂਕਣ ਲੱਗ ਗਿਆ, ਪਲਿੰਗ ਵਾਚਕ ਹੈ। ਇਹ ਵਿਆਕਰਨਕ ਵਿਧੀ ਜਿਹੜੀ ਹੈ, ਗੁਰੂ ਸਾਹਿਬ ਨੇ ਉਚਾਰਨ ਸੇਧ ਵੀ ਸਾਨੂੰ ਆਪ ਹੀ ਬਖਸ਼ਿਸ਼ ਕਰ ਦਿੱਤੀ, ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿਰਪਾ ਕਰ ਦਿੱਤੀ। ਔਰ ਇਹਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਕਿ ਸੰਗੀਤ ਦਾ ਜੋ ਖਜ਼ਾਨਾ ਬਖਸ਼ਿਸ਼ ਕੀਤਾ 31 ਰਾਗਾਂ ਦੇ ਅੰਦਰ। ਤੁਸੀਂ ਵੇਖੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਹ ਸਮਾਂ ਜਦੋਂ ਆਰੰਭ ਹੁੰਦਾ ਹੈ,
ਜਦੋਂ ਸੰਗੀਤ ਨੂੰ ਹਰਾਮ ਕਿਹਾ ਜਾਂਦਾ। ਗੁਰੂ ਨਾਨਕ ਪਾਤਸ਼ਾਹ ਜਦੋਂ ਮੱਕੇ ਗਏ ਨਾ, ਉਹਨਾਂ ਨੇ ਚਾਰ ਗੱਲਾਂ ਸਾਂਝੀਆਂ ਕੀਤੀਆਂ ਉਹਨਾਂ ਲੋਕਾਂ ਨਾਲ, ਸਾਡੇ ਨਾਲ ਵੀ। ਵੀ ਪਹਿਲੇ ਨੰਬਰ ਦੇ ਉੱਤੇ ਰੱਬ ਨੂੰ ਕੈਦ ਨਾ ਕਰੋ, ਔਰ ਜੇ ਕਿਤੇ ਸਿੱਖ ਰੱਬ ਨੂੰ ਗੁਰਦੁਆਰੇ 'ਚ ਕੈਦ ਕਰਕੇ ਬੈਠਾ, ਬੜਾ ਭੁਲੇਖੇ ਵਿੱਚ ਹੈ। ਜਾਂ ਵੇਖੋ ਤਾਂ ਹਜ਼ੂਰ ਦੂਰ ਕਤੋਂ ਨਾ ਜਾਏ, ਰੱਬ ਰਿਹਾ ਸਰਵੱਤਰ ਮੈਂ ਮਨ ਸਦਾ ਧਿਆਈ। ਰੱਬ ਨੂੰ ਕੈਦ ਨਹੀਂ ਕੀਤਾ ਜਾ ਸਕਦਾ, ਰੱਬ ਨੂੰ ਸਰਵ ਵਿਆਪੀ ਮੰਨੋ। ਜਿਹੜਾ ਰੱਬ ਨੂੰ ਸਰਵ ਵਿਆਪੀ ਨਹੀਂ ਮੰਨੇਗਾ, ਉਹ ਸਰਵਾਦਾ ਭਲਾ ਲੋਚੇਗਾ, ਉਹ ਕਿਵੇਂ ਅਰਦਾਸ ਕਰੇਗਾ। ਸਭੇ ਜੀ ਸਮਾਲ ਆਪਣੀ ਮਿਹਰ ਕਰ, ਅਨ ਪਾਣੀ ਮੁੱਚ ਉਪਾਏ ਦੁੱਖ ਦਾਲਦ ਭੰਨ ਤਰ। ਸਤਿਗੁਰੂ ਕਹਿੰਦੇ ਤੁਸੀਂ ਦੂਜਿਆਂ ਨੂੰ ਕਾਫਰ ਕਹਿੰਦੇ ਹੋ, ਇਹਦਾ ਧਿਆਨ ਕਰੋ। ਬਾਬਾ ਫਰੀਦ ਜੀ ਨੇ ਸਲੋਕ ਉਚਾਰਨ ਕੀਤਾ, ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾ, ਅੱਗੇ ਮੂਲ ਨਾ ਆਪਸੀ ਦੋ ਕਿਸਮ ਦੀ ਪਾਏ। ਕਿ ਆਪਣੇ ਟੋਏ ਟਿੱਬੇ ਲਾ ਕੇ ਨਾ ਪਧਰਾ ਕਰਦੇ ਮਨ ਨੂੰ। ਮੈਂ ਕਈ ਵਾਰੀ ਧਨੀ ਰਾਮ ਚਾਤਰਕ ਦੇ ਬਚਨ ਸਾਂਝੇ ਕਰਦਾ ਹੁੰਦਾ, ਇਹ ਬਾਰਿਸ਼ ਪਈ, ਇਹ ਬਾਰਿਸ਼ ਪੈਣ ਤੋਂ ਬਾਅਦ ਇੱਕ ਪਾਸੇ ਟਿੱਬਾ, ਇੱਕ ਪਾਸੇ ਟੋਆ, ਟਿੱਬੇ ਤੋਂ ਪਾਣੀ ਰੁੜ ਕੇ ਟੋਏ 'ਚ ਭਰ ਗਿਆ। ਜਦੋਂ ਭਰ ਗਿਆ ਨਾ, ਟੋਆ ਜਿਹੜਾ ਟਿੱਬਾ ਸੀ ਨਿਰਾਸ਼ਤੀ ਵਿੱਚ ਪੁੱਛਣ ਲੱਗਾ। ਟਿੱਬੇ ਨੇ ਟੋਏ ਨੂੰ ਪੁੱਛਿਆ, ਤੂੰ ਕੀ ਕਰਮ ਕਮਾਏ? ਝਾਂਬਾ ਵੱਜੇ ਮੇਰੇ ਸਿਰ 'ਤੇ ਪਾਣੀ ਤੁਧ ਵੱਲ ਜਾਏ। ਟੋਏ ਆਖਿਆ, ਨੀਵੇਂ ਰਹਿਆਂ ਰਹੀਏ ਬੜੇ ਸੁਖਾਲੇ। ਟੋਏ ਆਖਿਆ, ਨੀਵੇਂ ਰਹਿਆਂ ਰਹੀਏ ਬੜੇ ਸੁਖਾਲੇ, ਰੁੱਖ ਹਨੇਰੀ ਡਿੱਗੀ ਜਾਏ ਘਾ ਆਨੰਦ ਮਨਾਏ। ਦਰਖਤ ਡਿੱਗ ਪੈਂਦੇ ਨੇ, ਟਾਵਰ ਡਿੱਗ ਪੈਂਦੇ ਨੇ, ਲੇਕਿਨ ਘਾ ਬੜੇ ਆਨੰਦ 'ਚ ਰਹਿੰਦਾ। ਕਦੀ ਨਿਊਜ਼ ਪੜ੍ਹੀ ਵੀ ਘਾ ਦਾ ਨੁਕਸਾਨ ਹੋ ਗਿਆ? ਥੀਓ ਪਵਾਹੀ ਦੱਬ, ਜੇ ਸਾਈਂ ਲੋੜੇ ਸਭ, ਇੱਕ ਛਿੱਜੇ ਪਿਆ ਲਤਾੜੀ ਹੈ ਤਾਂ ਸਾਈਂ ਦੇ ਦਰਬਾਰੀ। ਜਦੋਂ ਇਹ ਸਲੋਕ ਉਚਾਰਨ ਕੀਤਾ ਨਾ, ਹੁਣ ਟਿੱਬੇ ਟੋਏ ਲਾਉਣ ਦਾ ਮਤਲਬ ਕੀ ਹੈ, ਇਹ ਤਾਂ ਸਮਝਾਇਆ ਨਹੀਂ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਸੰਪਾਦਕੀ ਹੱਥ ਜਦੋਂ ਚੜ੍ਹਿਆ ਸਲੋਕ, ਅਤੇ ਸਤਿਗੁਰੂ ਨੇ ਕਿਰਪਾ ਕੀਤੀ, ਬਾਬਾ ਫਰੀਦ ਜੀ ਇਹਦਾ ਪਾਪ ਪਤਾ ਕੀ ਹੈ? ਫਰੀਦਾ ਖਾਲਕ ਖਲਕ ਮੈਂ, ਖਲਕ ਬਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀ ਹੈ ਜਾਂ ਤਿਸ ਬਿਨ ਕੋਈ ਨਾ ਹੈ। ਇਹਦਾ ਭਾਵ ਟੋਏ ਟਿੱਬੇ ਲਾਉਣ ਦਾ, ਫਰੀਦਾ ਖਾਲਕ ਖਲਕ ਮੈਂ, ਖਲਕ ਬਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਆ ਜਾਂ ਤਿਸ ਬਿਨ ਕੋਈ ਨਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ, ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਤੀਸਰੀ ਗੱਲ ਸਮਝਾਈ ਕਿ ਆਪਣੀ ਜ਼ਿੰਦਗੀ 'ਚ ਤੁਸੀਂ ਰਚਨਾ ਨੂੰ ਸੀਮਿਤ ਕਰਕੇ ਬੈਠੇ ਹੋ। ਵੇਖੋ ਨਾ, ਜਦੋਂ ਸੰਗੀਤ ਦੀ ਗੱਲ ਕਰਾਂਗੇ, ਅੱਜ ਬੜੀ ਮਿਹਨਤ ਨਾਲ ਸਾਡੇ ਬੱਚਿਆਂ ਨੇ ਕੀਰਤਨ ਕੀਤਾ, ਇਹ ਸਿੱਖਣ ਵਾਸਤੇ ਸਾਜ਼, ਤਬਲਾ, ਸਰੰਗੀ ਬੜੀ ਮਿਹਨਤ ਕਰਨੀ ਪੈਂਦੀ, ਬੜੇ ਟਫ ਸਬਜੈਕਟ ਨੇ। ਮੈਂ ਅਰਦਾਸ ਕਰਦਾ ਹੁੰਦਾ ਸੱਚੇ ਪਾਤਸ਼ਾਹ, ਅਗਲੇ ਜਨਮ 'ਚ ਮੈਨੂੰ ਦਾਤ ਦੇਈ, ਹੈ ਬਖਸ਼ਿਸ਼ ਕਰੀ, ਮਨੁੱਖਾ ਜ਼ਿੰਦਗੀ ਦੇਈ, ਸਿੱਖਾਂ ਦੇ ਘਰ 'ਚ ਜਨਮ ਦੇਈ, ਅਤੇ ਨਾਲ ਕੀਰਤਨ ਦੀ ਦਾਤ ਵੀ ਬਖਸ਼ਿਸ਼ ਕਰੀ। ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜਦੋਂ ਸੰਗੀਤ ਦੀ ਗੱਲ ਕੀਤੀ, ਤਿੰਨ ਵਾਰੀ ਸੋਦਰ ਉਚਾਰਨ ਕੀਤਾ, ਤਿੰਨ ਵਾਰੀ ਰਿਪੀਟ ਕੀਤਾ ਸੋਦਰ, ਕਿਹੜੇ ਕਿਹੜੇ ਲੋਕ ਗਾ ਰਹੇ ਉਹਨੂੰ। ਔਰ ਮੈਂ ਬੇਨਤੀ ਕਰਦਾ ਹੁੰਦਾ, ਕਈ ਵਾਰੀ ਬੱਚਿਆਂ ਨਾਲ ਸਾਂਝੀ ਕਰਦਾ ਹੁੰਦਾ ਗੱਲ, ਵੀ ਬਾਜੇ ਨਾਲ ਵੀ ਕੀਰਤਨ ਹੁੰਦਾ, ਤਬਲੇ ਨਾਲ ਵੀ ਕੀਰਤਨ ਹੁੰਦਾ, ਸੁਰੰਗੀ ਨਾਲ ਵੀ ਕੀਰਤਨ ਹੁੰਦਾ, ਲੇਕਿਨ ਹਵਾ ਕੋਲ ਕਿਹੜਾ ਵਾਜਾ? ਗਾਵੇ ਤੁਹਾਨੂੰ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ, ਪਾਣੀ ਕੋਲ ਕਿਹੜਾ ਵਾਜਾ? ਹੈ ਕੋਈ ਹਾਰਮੋਨੀਅਮ? ਹੈ ਕੋਈ ਤੰਤੀ ਸਾਜ਼? ਉਹ ਕੇਵਲ ਹੁਕਮ ਵਿੱਚ ਜਿਹੜਾ ਕੰਮ ਕਰਦੇ ਨਾ, ਹੁਕਮ ਵਿੱਚ ਰਹਿੰਦੇ ਹੈ, ਇਹੀ ਸਭ ਤੋਂ ਵੱਡਾ ਕੀਰਤਨ। ਆਰਤੀ ਦੀ ਗੱਲ ਵੀ ਇਹੀ ਸਮਝਾਈ ਸੀ ਗੁਰੂ ਸਾਹਿਬ ਜੀ ਨੇ, ਜੋਤ ਇਸ ਭਾਵ ਹੈ ਸੋ ਆਰਤੀ ਹੋਏ। ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ,
ਜਦੋਂ ਸੋਦਰ ਉਚਾਰਨ ਕੀਤਾ ਨਾ, ਸਾਰਿਆਂ ਦੀ ਗਿਣਤੀ ਕਰ ਦਿੱਤੀ ਅਤੇ ਲਾਸਟ ਵਿੱਚ ਸਤਿਗੁਰੂ ਦੀ ਨਿਮਰਤਾ ਦੇਖੋ, ਹੋਰ ਕੀਤੇ ਗਾਵਣ ਸੇਵੈ ਚੇਤਨਾ ਆਵਣ, ਨਾਨਕ ਕਿਹਾ ਰੱਬ ਦਾ ਰੂਪ ਧੰਨ। ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹੈ ਕਿ ਮੈਨੂੰ ਪਤਾ ਨਹੀਂ, ਜਪਜੀ ਸਾਹਿਬ ਦੇ ਅੰਦਰ ਪੰਜਵੀਂ ਪੌੜੀ ਦੇ ਅੰਦਰ, ਜੇ ਹੋਂ ਜਾਣਾ ਕਹਿਣਾ ਕਥਨ ਨਾ ਜਾਈ ਗੁਰਾ, ਸਭਨਾ ਜੀਆਂ ਕਾ ਇੱਕ ਦਾਤਾ। ਇਹ ਗੁਰੂ ਗ੍ਰੰਥ ਸਾਹਿਬ ਦੇ ਸਾਹਿਤ ਤੋਂ ਗਿਆਨ ਪ੍ਰਾਪਤ ਹੋਣਾ, ਨਿਮਰਤਾ ਦਾ, ਨਿਮਰਤਾ ਦੀ ਦਾਤ ਉੱਥੋਂ ਪ੍ਰਾਪਤ ਹੋਣੀ। ਸਤਿਗੁਰੂ ਕਹਿੰਦੇ ਤੁਸੀਂ ਸੱਤ ਪਤਾਲ ਅਤੇ ਸੱਤ ਆਕਾਸ਼ ਕਿਣਦੇ ਹੋ, ਇਹ ਤੋਂ ਅੱਗੇ ਕੋਈ ਰਚਨਾ ਨਹੀਂ। ਲੇਕਿਨ ਅੱਜ ਮੈਂ ਡਾਂਕੇ ਦੀ ਚੋਟ 'ਤੇ ਐਲਾਨ ਕਰਦਾ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਬਾਤ, ਸਹਿਸ 18 ਕਹਿਣ ਕਿਤੇਬਾਂ, ਅਸਲੂ ਇੱਕ ਤਾਤ, ਦੇਖਾ ਹੋਤੀਆ ਲਿਖੀਐ ਦੇਖਿਆ ਹੋਏ, ਨਾਨਕ ਵੱਡਾ ਆਖੀਏ ਆਪੇ ਜਾਣੇ, ਜਾ ਕਰਤਾ ਸੇਠੀ ਕੋ ਸਾਜੇ ਆਪੇ ਜਾਣੇ। ਇਹ ਵਿਸ਼ਾਲਤਾ ਦਿੱਤੀ ਗੁਰੂ ਸਾਹਿਬ ਜੀ ਨੇ। ਅਤੇ ਚੌਥੀ ਗੱਲ ਕੀਤੀ, ਤੁਸੀਂ ਸੰਗੀਤ ਨੂੰ ਹਰਾਮ ਕਹਿੰਦੇ ਹੋ, ਜਿਹਨੇ ਸਾਡੇ ਅੰਦਰ ਹੁਲਾਰ ਪੈਦਾ ਕਰਨਾ, ਕਿਉਂਕਿ ਹਿੰਦੁਸਤਾਨ ਦੀ ਸ਼ੈਲੀ ਦੇ ਅੰਦਰ ਸੰਗੀਤ ਦੀ ਜਦੋਂ ਵਿਆਖਿਆ ਕਰਦੇ ਨਾ, ਭਾਈ ਕਾਨ ਸਿੰਘ ਨਾਭਾ ਲਿਖਦੇ ਆ, ਤਾਲ ਗਿਆਨ ਅਤੇ ਨਾਚ, ਇਹਦੇ ਸੁਮੇਲ ਨੂੰ ਸੰਗੀਤ ਕਿਹਾ ਗਿਆ। ਲੇਕਿਨ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, 31 ਰਾਗ ਉਚਾਰਨ ਕੀਤੇ। ਪਹਿਲਾ ਸ੍ਰੀ ਰਾਗ, ਸ੍ਰੀ ਰਾਗ ਸੰਗੀਤਕਾਰ ਬੈਠੇ ਹੋਣੇ ਇੱਥੇ, ਕੀਰਤਨ ਕਰਨ ਵਾਲੇ ਜਾਣਦੇ, ਲੋਢੇ ਵੇਲੇ ਇਹ ਗਾਇਨ ਕਰਨ ਦਾ ਸ਼ਬਦ ਰਾਗ ਹੈ। ਰਾਗ ਦਾ ਨਾਂ ਕੇਵਲ ਸ੍ਰੀ ਹੈ, ਰਾਗ ਉਹਦੇ ਨਾਲ ਜੋੜ ਦਿੱਤਾ ਗਿਆ, ਸ੍ਰੀ ਰਾਗ ਕਹਿੰਦੇ ਆਪਾਂ ਨੂੰ, ਲੇਕਿਨ ਅਸਲ ਵਿੱਚ ਰਾਗ ਦਾ ਨਾਂ ਸ੍ਰੀ ਹੈ, ਲੋਢੇ ਵੇਲੇ ਗਾਇਆ ਜਾਣ ਵਾਲਾ ਰਾਗ ਹੈ। ਕਈਆਂ ਨੇ ਇਹ ਵੀ ਲਿਖਿਆ ਰਾਤ ਨੂੰ ਗਾਇਆ ਜਾਣ ਵਾਲਾ ਰਾਗ ਹੈ। ਇਹ ਪ੍ਰਭਾਤੀ ਰਾਗ ਜਦੋਂ ਪ੍ਰਕਾਸ਼ ਕੀਤਾ, ਪਹਿਲਾਂ ਕਿਹੜਾ ਆਖਰੀ ਰਾਗ ਕਿਹੜਾ ਸੀ? ਪ੍ਰਭਾਤੀ। ਅਤੇ ਪ੍ਰਭਾਤੀ ਦਾ ਅਰਥ ਪਤਾ ਕੀ ਹੈ? ਮੈਂ ਕੱਲ੍ਹ ਪੜ੍ਹਿਆ ਮਹਾਨ ਕੋਸ਼, ਹੈਰਾਨ ਹੋ ਗਿਆ, ਪ੍ਰਭਾਤੀ ਦਾ ਅਰਥ ਦਾਤਣ, ਜਿਹੜੀ ਸਵੇਰੇ ਉੱਠ ਕੇ ਹਰ ਰੋਜ਼ ਪ੍ਰਭਾਤ ਨੂੰ ਕਰੀਦੀ ਹੈ, ਜਦੋਂ ਬਰੱਸ਼ ਕਰਦੇ ਨਾ, ਦਾਤਣ ਕਰਦੇ ਦਰੱਖਤ ਤੋਂ ਪੜ੍ਹ ਕੇ, ਉਹਨੀ ਪ੍ਰਭਾਤੀ ਦਾ ਪਹਿਲਾਂ ਅਰਥ ਕੀਤਾ ਦਾਤਣ, ਜੋ ਪ੍ਰਭਾਤ ਵੇਲੇ ਕੀਤੀ ਜਾਏ। ਫਿਰ ਉਹਨੇ ਕਿਹਾ ਵੀ ਪ੍ਰਭਾਤੀ ਰਾਗ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ 30ਵਾਂ ਰਾਗ ਹੈ, ਔਰ ਗੁਰੂ ਗ੍ਰੰਥ ਸਾਹਿਬ ਦਾ ਇਹ 30ਵਾਂ ਰਾਗ ਅੰਮ੍ਰਿਤ ਵੇਲੇ ਗਾਇਆ ਜਾਣ ਵਾਲਾ ਰਾਗ ਹੈ। ਗੁਰੂ ਗ੍ਰੰਥ ਸਾਹਿਬ ਦਾ ਸਾਹਿਤ ਕੀ ਕਰਦਾ ਹੈ? ਸਾਨੂੰ ਹਨੇਰੇ ਤੋਂ ਚਾਨਣ ਵੱਲ ਲੈ ਕੇ ਜਾਂਦਾ। ਗੁਰਬਾਣੀ ਇਹ ਜਗ ਮੈਂ ਚਾਨਣ, ਕਰਮ ਵਸੈ ਮਨ ਆਏ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲ੍ਹੀ ਅਨੁਪਾ। ਔਰ ਜ਼ਿੰਦਗੀ ਦੇ ਅੰਦਰ ਜਦੋਂ ਰਾਗ ਦੀ ਗੱਲ ਕਰਾਂਗੇ, ਸਭਨਾ ਰਾਗਾਂ ਵਿੱਚ ਸੋ ਭਲਾ ਪਾਏ, ਜਿੱਤ ਵਸਿਆ ਮਨ ਆਏ, ਉਹ ਰਾਗ ਨੂੰ ਹਰਾਮ ਕਹਿੰਦੇ ਆ। 1669 ਦੇ ਵਿੱਚ ਔਰੰਗਜ਼ੇਬ ਨੇ ਆਰਡੀਨੈਂਸ ਜਾਰੀ ਕਰਤਾ ਵੀ ਇਹਦੇ ਪਾਬੰਦੀ, ਸਾਹਿਤ 'ਤੇ ਪਾਬੰਦੀ, ਮੰਦਰਾਂ ਦੀ ਰਿਪੇਅਰ 'ਤੇ ਪਾਬੰਦੀ, ਇੱਥੋਂ ਤੱਕ ਕਿ ਸਿੱਖ ਪ੍ਰਚਾਰਕਾਂ ਦੇ ਉੱਤੇ ਵੀ ਪਾਬੰਦੀ ਲਾਤੀ, ਪਿੰਡਾਂ 'ਚੋਂ ਕੱਢਦੇ ਉਹਨਾਂ ਨੂੰ। ਅਤੇ ਨਾਲ ਉਹਨੇ ਐਲਾਨ ਕੀਤਾ ਵੀ ਜਿਹੜਾ ਰਾਗ ਗਾਏਗਾ ਚੁੱਕ ਕੇ ਮਾਰ ਦਿਆਂਗੇ। ਅਰਥੀ ਲੈ ਕੇ ਜਦੋਂ ਸੰਗੀਤਕਾਰ ਨਿਕਲੇ ਬਾਹਰ, ਔਰੰਗਜ਼ੇਬ ਨੇ ਪੁੱਛਿਆ ਬਾਹਰ ਕਾਹਦਾ ਸ਼ੋਰ ਪੈ ਰਿਹਾ? ਕਹਿੰਦੇ ਇਹ ਸ਼ੋਰ ਪੈ ਰਿਹਾ, ਤੇਰੇ ਰਾਜ ਪ੍ਰਬੰਧ ਵਿੱਚ ਰਾਗ ਮਰ ਚੁੱਕਾ ਹੈ, ਸੰਗੀਤ ਮਰ ਚੁੱਕਾ ਹੈ। ਉਹਦੀ ਅਰਥੀ ਲੈ ਕੇ ਜਨਾਜ਼ਾ ਕੱਢ ਕੇ ਜਾ ਰਹੇ ਸੰਗੀਤਕਾਰ, ਅਤੇ ਔਰੰਗਜ਼ੇਬ ਹੁਕਮ ਕਰਦਾ, ਕਹਿੰਦਾ ਇਹਨਾਂ ਨੂੰ ਜਾ ਕੇ ਆਖੋ ਡੂੰਘੀ ਕਬਰ ਪੁੱਟ ਕੇ ਦਵਾਇਆ ਜਾਏ, ਤਾਂ ਕਿ ਮੁੜ ਕੇ ਜਿਹੜਾ ਸੰਗੀਤ ਹੈ ਉਹ ਸੁਰਜੀਤ ਨਾ ਹੋ ਸਕੇ, ਜੀਵਤ ਨਾ ਹੋ ਸਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੋਂ ਐਲਾਨ ਕੀਤਾ ਸੀ, ਪੈ ਕਾਹੂ ਕੋ ਦੇਤ ਨੇ
ਨਹਿ ਪੈ ਮਨ ਧਿਆਨ ਕਹੋ ਨਾਨਕ ਸੁਣ ਰਹੀ ਮਨ ਗਿਆਨੀ ਤਾਹੇ ਬਖਾਨ। ਕਹਿੰਦੇ ਔਰੰਗਜ਼ੇਬ ਲਾ ਜਿਹੜਾ ਜ਼ੋਰ ਲੱਗਦਾ ਜੈਜਾਬੰਤੀ ਰਾਗ ਗਾਇਨ ਕੀਤਾ ਗੁਰੂ ਸਾਹਿਬ ਜੀ ਨੇ। ਭਾਈ ਕਾਨ ਸਿੰਘ ਨਾਭਾ ਨੇ ਜੈ ਜੈਬੰਤੀ ਲਿਖਿਆ ਇਹਨੂੰ, ਜੈ ਜੈਕਾਰ ਕਰਨ ਵਾਲਾ। ਇਹ ਰਾਗ ਰਾਜਸਥਾਨ ਦੇ ਇਲਾਕੇ ਵਿੱਚ ਉਦੋਂ ਗਾਇਆ ਜਾਂਦਾ, ਪ੍ਰਿੰਸੀਪਲ ਸਤਵੀਰ ਸਿੰਘ ਕਹਿੰਦੇ, ਜਦੋਂ ਕਿਸੇ ਮਹਾਂਪੁਰਖ ਨੂੰ ਵੈਲਕਮ ਕਹਿਣਾ ਹੋਵੇ, ਆਦਰ ਕਰਨਾ ਹੋਵੇ, ਜੀ ਆਇਆ ਆਖਣਾ ਹੋਵੇ। ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਖਜ਼ਾਨਾ ਹੈ, ਜਿਹਨੇ ਸਾਨੂੰ ਜੁਰਤ ਦਾ ਜੀਵਨ ਬਲ ਹੋਆ, ਬੰਧਨ ਛੁੱਟੇ, ਸਭ ਕੁਛ ਹੋ ਤੋਂ ਪਾਏ। ਨਾਨਕ ਸਭ ਕੁਛ ਤੁਮਰੇ ਹੱਥ ਮੈਂ ਤੁਮ ਹੀ ਹੋ ਸਹਾਏ। ਜਿੱਥੇ ਅਲੰਕਾਰ ਵਰਤੇ, ਰਸ ਵਰਤੇ, ਸਤਿਗੁਰੂ ਪਾਤਸ਼ਾਹ ਜੀ ਨੇ ਅਖਾਣ ਵੀ ਵਰਤੇ, ਮਿੱਠ ਅਤੇ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਅਖਾਣ ਉੱਜੇ 'ਚ ਸਮੁੰਦਰ ਬੰਦ ਹੁੰਦਾ, ਬਹੁਤ ਛੋਟੀ ਗੱਲ ਦੇ ਵਿੱਚ ਵੱਡੀ ਗੱਲ ਕਹਿ ਦੇਣੀ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਨਾਲ ਇਹ ਆਣੇ ਦੋਸਤੀ ਕਦੇ ਨਾ ਆਵੇ ਰਾਸ। ਹੁਣ ਜਿਹੜੇ ਧਰਮ 'ਚ ਇਹ ਆਣੇ ਬੰਦੇ ਆ ਨਾ, ਉਹਨਾਂ ਦੀ ਹਾਲਤ ਪਤਾ ਕਿੱਦਾਂ ਦੀ ਹੁੰਦੀ? ਅੱਜ ਸਾਡੇ ਸਾਹਮਣੇ ਪੁਆੜੇ ਕੋਲ ਖੜ੍ਹੇ ਹੁੰਦੇ, ਦੁਬਧਾ ਕੋਲ ਖੜ੍ਹੀ ਹੁੰਦੀ, ਇਆਣਪ ਕਰਕੇ। ਅਸੀਂ ਗੁਰੂ ਕੋਲ ਇਆਣਪ ਤੋਂ ਸਿਆਣਪ ਵੱਲ ਜਾਣ ਵਾਸਤੇ ਹਾਜ਼ਰ ਹੋਣਾ, ਇਹ ਗੱਲ ਸਮਝ ਕੇ। ਅਤੇ ਜਦੋਂ ਇਆਣੇ ਨੂੰ ਕੋਈ ਬੰਦਾ ਕੰਮ ਕਰਦਾ ਨਾ, ਮਾਂ ਨੇ ਗੋਦੀ 'ਚ ਲਿਆ ਉਹਨੂੰ, ਬੱਚੇ ਨੂੰ ਛੋਟੇ ਨੂੰ, ਥਾਲੀ 'ਚ ਕੌਲੀ ਰੱਖੀ ਦਾਲ ਪਾ ਕੇ, ਪ੍ਰਸ਼ਾਦਾ ਰੱਖਿਆ, ਬੁਰਕੀਆਂ ਤੋੜ ਕੇ ਮੂੰਹ 'ਚ ਪਾ ਰਹੀ ਉਹਦੇ, ਅਚਾਨਕ ਰਿੰਗ ਵੱਜ ਗਈ। ਉਹ ਉੱਠ ਕੇ ਚਲੀ ਗਈ, ਜਦੋਂ ਉੱਠ ਕੇ ਚਲੀ ਗਈ ਫੋਨ ਸੁਣਿਆ, ਵਾਪਸ ਆਈ, ਕੀ ਵੇਖਦੀ ਵੀ ਬੱਚਾ ਸਿਰ 'ਚ ਦਾਲ ਪਾ ਕੇ ਬੈਠਾ। ਜਿਸ ਪ੍ਰਸ਼ਾਦੇ ਨੂੰ ਛੱਕ ਕੇ ਉਹਨੇ ਪਵਿੱਤਰ ਹੋਣਾ ਸੀ, ਹੈਲਦੀ ਹੋਣਾ ਸੀ, ਤੰਦਰੁਸਤ ਹੋਣਾ ਸੀ, ਉਹ ਦਾਲ ਨਾਲ ਹੀ ਲਿਬੜ ਕੇ ਬਹਿ ਗਿਆ। ਖਿਮਾ ਕਰਨਾ, ਅੱਜ ਸਾਡੀ ਕੌਮ ਧਰਮ ਨਾਲ ਹੀ ਲਿਬੜ ਕੇ ਬੈਠੀ ਹੈ, ਰਹਿਤ ਮਰਯਾਦਾ ਨਾਲ ਲਿਬੜ ਕੇ ਬੈਠੀ ਹੈ। ਗੁਰਮਤਿ ਸਿਧਾਂਤਾਂ ਦਾ ਮੂਲ ਮੰਤਰ ਦੇ ਉੱਤਰ ਰੌਲਾ, ਕਦੀ ਕੋਈ ਰੌਲਾ। ਇਹ ਕੀ ਹੈ? ਸਾਡੀ ਇਹ ਅਣਪ, ਨਾਲ ਇਹ ਆਣੇ ਦੋਸਤੀ ਕਦੇ ਨਾ ਆਵੇ ਰਾਸ, ਇਹ ਅਖਾਣ। ਅਖਾਣਾ ਨੂੰ ਛੋਟਾ ਨਹੀਂ ਕੀਤਾ ਸਤਿਗੁਰੂ ਪਾਤਸ਼ਾਹ ਜੀ ਨੇ, ਸ਼ਬਦ ਛੋਟੇ ਕੀਤੇ ਔਰ ਪੰਜਾਬੀ ਨੂੰ ਪ੍ਰੈਫਰ ਕੀਤਾ ਗੁਰੂ ਸਾਹਿਬ ਜੀ ਨੇ, ਜਿੱਥੇ ਅਰਬੀ ਬਖਸ਼ਿਸ਼ ਕੀਤੀ, ਜਿੱਥੇ ਸਤਿਗੁਰੂ ਨੇ ਫਾਰਸੀ 'ਚ ਲਿਖਿਆ, ਜਿੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ, ਰਹਿਮਤ ਕੀਤੀ, ਉੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਪੰਜਾਬੀ ਨੂੰ ਮਾਨਤਾ ਦਿੱਤੀ। ਬਿਰਖੇ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ, ਅਸਤ ਅਦੋਧ ਭਇਆ ਉੱਠ ਚੱਲੇ, ਜਿਉਂ ਜਿਉਂ ਔਧ ਬਿਹਾਣੀ, ਪਾਪ ਕਰਿੰਦੜ ਸਰ ਪਰ ਮੁੱਠੇ, ਅਜ਼ਰਾਇਲ ਫੜੇ ਫੜ ਕੁੱਠੇ, ਦੋਜਕ ਪਾਏ ਸਿਰਜਣ ਹਾਰੇ, ਲੇਖਾ ਮੰਗੇ ਬਾਣੀਆਂ। ਪਿਓਰ ਪੰਜਾਬੀ। ਔਰ ਸਤਿਗੁਰੂ ਪਾਤਸ਼ਾਹ ਜੀ ਨੇ ਅਖਾਣਾਂ ਦੇ ਨਾਲ ਅੱਖਰਾਂ ਨੂੰ ਛੋਟਾ ਕਰ ਦਿੱਤਾ, ਜਿੱਥੇ ਲੋੜ ਪੈਂਦੀ ਨਾ ਦੋ ਮਾਤਰੇ ਅੱਖਰ ਵੀ ਵਰਤ ਲਏ। ਲਫਜ਼ ਦਾ ਹੈ ਭੋਗ, ਲੇਕਿਨ ਸਭ ਘੱਟ ਭੁੱਗ ਵੈ ਸੋਈ। ਲਫਜ਼ ਹੈ ਗੋਪਾਲ, ਕਿਤੇ ਗੋਪਾਲ ਕਰ, ਲਫਜ਼ ਹੈ ਅਨਦਿਨ, ਅਨਦਿਨੋ ਮੋਹੇ ਆਹੀ ਪਿਆਸਾ। ਕੋਟੀ ਹੂੰ ਪੀਰ ਬਰਜ ਰਹਾਏ ਜਾਂ ਮੀਰ ਸੁਣਿਆ ਤਾਇਆ। ਮੀਰ ਦੇ ਅੱਗੇ ਐੜਾ ਲਾ ਦੀਏ ਕੀ ਬਣਦਾ ਜੀ? ਜੇ ਮੀਰ ਸ਼ਬਦ ਦੇ ਅੱਗੇ ਐੜਾ ਲਾ ਦੀਏ ਕੀ ਬਣਦਾ? ਅਸਲ ਵਿੱਚ ਉਹ ਅਮੀਰ ਸ਼ਬਦ ਆ, ਉਹ ਅਮੀਰ ਨੂੰ ਬਰੀਫ ਕਰਕੇ, ਐਬਰੀਵੇਟ ਕਰਕੇ ਸਤਿਗੁਰੂ ਨੇ ਸੰਖੇਪ ਕਰਕੇ ਮੀਰ ਲਿਖਤਾ, ਤਾਂ ਕਿ ਕਾਵਿ ਦਾ ਤੋਲ ਪੂਰਾ ਰਹੇ। ਬੈਦੋ ਨਾ ਬਾਈ, ਭੈਣੋ ਨਾ ਭਾਈ, ਇੱਕੋ ਸਹਾਈ ਰਾਮ ਹੈ। ਬਾਈ ਦੇ ਅੱਗੇ ਦਦਾ ਲਾ ਦਿਓ ਕੀ ਬਣਦਾ ਜੀ? ਜੇ ਬਾਈ ਲਫਜ਼ ਦੇ ਅੱਗੇ ਦਦਾ ਲਾ ਦੀਏ ਕੀ ਬਣਦਾ? ਲਫਜ਼ ਦਵਾਈ ਲਿਖਣਾ ਸੀ, ਲੇਕਿਨ ਕਾਵਿ ਦਾ ਸੰਤੁਲਨ ਕਾਇਮ ਰਹੇ। ਸਤਿਗੁਰੂ ਜੀ ਨੇ ਬੈਦੋ ਨਾ ਬਾਈ, ਭੈਣੋ ਨਾ ਪਾਈ, ਇੱਕੋ ਸਹਾਈ ਰਾਮ ਹੈ।
ਸੋ ਠਾਕੁਰ ਤਿਸੀ ਕੋ ਧੀਨ। ਧੀਨ ਦੇ ਅੱਗੇ ਐੜਾ ਲਾ ਦੀਏ ਕੀ ਬਣਦਾ ਜੀ? ਲਫ਼ਜ਼ ਸੀ ਅਧੀਨ, ਮੈਂ ਉਹ ਮੇਰਾ ਠਾਕੁਰ ਹੈ, ਮੈਂ ਉਹਦਾ ਹੀ ਅਧੀਨ ਹਾਂ। ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹਨਾਂ ਲਫ਼ਜ਼ਾਂ ਦੀ ਬਣਤਰ ਆਪਣੇ ਢੰਗ ਨਾਲ ਬਣਾ ਕੇ ਸੰਤੁਲਨ ਨੂੰ ਕਾਇਮ ਰੱਖਿਆ, ਤਾਂ ਕਿ ਸਾਡੇ ਜੀਵਨ ਦਾ ਸੰਤੁਲਨ ਬਣ ਸਕੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਿਆ, ਸੁੱਖ ਸੁਨਿਆਰ ਭੈ ਨਹੀਂ ਜਾ ਕੇ ਕੰਚਨ ਮਾਟੀ ਮੰਨਿਆ। ਸਾਡੇ ਜੀਵਨ ਵਿੱਚ ਕੀਰਤਨ ਕਰਨ ਦਾ ਤਰੀਕਾ ਪ੍ਰਾਪਤ ਹੋ ਸਕੇ। ਭਲੋ ਭਲੋ ਰੇ ਕੀਰਤਨੀਆਂ, ਰਾਮ ਰਮਾ ਰਾਮਾ ਗੁਣ ਗਾਓ, ਛੋੜ ਮਾਇਆ ਕੇ ਤੰਦ ਸੁਆਓ। ਲਾਸਟ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਜਦੋਂ ਚੇਤ ਕਰੇ ਨਾ ਕਿਤੇ ਹੋਰ ਪਾਸੇ ਜਾਣ ਵਾਸਤੇ, ਤਾਂ ਕਬੀਰ ਸਾਹਿਬ ਦੇ ਵਚਨ ਪੜ੍ਹ ਲਿਆ ਕਰੋ, ਰੇ ਜੀ ਨੇ ਲੱਜ ਲਾਜ ਤੋਹੇ ਨਾਹੀਂ, ਹਰ ਤਜ ਛੱਡ ਕਾਹੋਂ ਕੇ ਜਾਹੀਂ, ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਕਰ ਜਾਤ ਨਾ ਸੋਈ। ਜਿਹਦੇ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ ਠਾਕੁਰ ਹੋਵੇ ਨਾ, ਉਹ ਦੂਜੇ ਕੋਲ ਜਾਂਦਾ ਚੰਗਾ ਹੀ ਨਹੀਂ ਲੱਗਦਾ। ਜੇ ਜਾਓਗੇ, ਜੇਕਰ ਹੁੰਦਾ ਮੰਗਣ ਜਾਈਏ, ਫਿਰ ਉਲਾਮਾ ਮਿਲੇ ਤਹੀ, ਮੇਰੀਆਂ ਭੁੱਲਾਂ ਮੇਰੀਆਂ ਸਮਝ ਕੇ ਖਮਾ ਕਰ ਦਿਓ। ਗੁਰੂ ਕੇ ਬਚਨ ਗੁਰੂ ਕੇ ਸਮਝ ਕੇ ਹਿਰਦੇ 'ਚ ਵਸਾ ਲਿਓ, ਭਰੀ ਹਾਜ਼ਰੀ ਪ੍ਰਵਾਨ ਹੋਵੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।